ਧੁੱਪ ਲੱਗੀ ਹੈ। ਕੱਲ ਸਾਰਾ ਦਿਨ ਬਾਰਿਸ਼ ਰਹੀ ਆ ਤੇ ਥੋੜਾ ਜਿਹਾ ਸੁੱਕ ਜਾਵੇ ਇਧਰੋਂ ਏਰੀਆ, ਇਸ ਕਰਕੇ ਇਹ ਸਾਰਾ ਜਿਹੜਾ ਆ ਉਹ ਖੋਲ੍ਹਿਆ ਗਿਆ ਆ। ਇਸ ਦੇ ਨਾਲ ਅੱਗੇ ਤੁਸੀਂ ਦੇਖ ਸਕਦੇ ਜੇ ਕਿ ਬੈਰੀਗੇਟਿੰਗ ਜਿਹੜੀ ਆ ਉਹ ਕੀਤੀ ਗਈ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜਿੱਥੋਂ ਕਿ ਗੱਡੀਆਂ ਜਿਹੜੀਆਂ ਆ ਉਹ ਰੋਕੀਆਂ ਗਈਆਂ। ਮੀਡੀਆ ਨੂੰ ਇਜਾਜ਼ਤ ਨਹੀਂ ਹੈਗੀ ਅੱਗੇ ਜਾਣ ਦੀ। OB ਵੈਨਸ ਜਿਹੜੀਆਂ ਆ ਉਹ ਕਰਤਾਰਪੁਰ ਕੋਰੀਡੋਰ ਦਾ ਜਿਹੜਾ ਰਸਤਾ ਆ ਮੇਨ ਜਾਣ ਵਾਲਾ, ਉਸ ਦੇ ਬਾਰ-ਬਾਰ ਜਿਹੜੀਆਂ ਆ ਉਹ ਵੱਖ-ਵੱਖ TV ਚੈਨਲਾਂ ਨੇ ਲਗਾਈਆਂ ਹੋਈਆਂ ਨੇ ਤੇ ਇੱਥੇ ਦੀਆਂ ਤਿਆਰੀਆਂ ਸਫਾਈਆਂ ਤੁਸੀਂ ਦੇਖ ਸਕਦੇ ਜੇ ਕਿਵੇਂ ਹੋ ਰਹੀਆਂ ਨੇ। ਤੇ ਪੁਲਿਸ ਪ੍ਰਸ਼ਾਸਨ ਦਾ ਵੀ ਪ੍ਰਬੰਧ ਉਹ SP ਸਿੰਘ ਓਬਰਾਏ ਹੋਰਾਂ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ। ਇੱਕ ਓਂਕਾਰ ਜਿਹੜਾ ਆ ਉਹ ਬਣਾਇਆ ਗਿਆ ਆ। ਜਿਹੜੀ ਐਂਟਰੀ ਆ ਕੋਰੀਡੋਰ ਨੂੰ ਜਾਣ ਵਾਲਾ ਇਹ ਰਸਤਾ ਆ ਜਿਹੜਾ ਹੁਣ ਤੁਹਾਡੀ TV ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਆ। ਸੋ ਇੱਥੋਂ ਐਂਟਰੀ ਜਿਹੜੀ ਆ ਹੋਣੀ ਆ ਤੇ ਇੱਥੋਂ ਹੀ ਅੱਗੇ ਜਿਹੜਾ ਆ ਉਹ ਜਾਇਆ ਜਾਣਾ ਆ। ਇਹ ਰਸਤਾ ਜਿਹੜਾ ਨਜ਼ਰ ਆ ਰਿਹਾ ਜਿੱਥੇ ਪੁਲਿਸ ਪ੍ਰਸ਼ਾਸਨ ਦਾ ਇਸ ਵੇਲੇ ਪੂਰਾ ਪਹਿਰਾ ਤੇ ਇੱਥੇ ਬੋਰਡ ਵਗੈਰਾ ਜਿਹੜੇ ਆ ਉਹ ਵੀ ਲੱਗ ਰਹੇ ਆ। ਬੈਰੀਗੇਟਿੰਗ ਜਿਹੜੀ ਆ ਉਹ ਵੀ ਕੀਤੀ ਗਈ ਆ ਤੇ ਮੀਡੀਆ ਨੂੰ ਇੱਥੋਂ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਹੈਗੀ। ਸੋ ਤੁਸੀਂ ਦੇਖ ਸਕਦੇ ਜੇ ਇੱਥੇ ਦੀਆਂ ਰੌਣਕਾਂ, ਸਰਕਾਰੀ ਪ੍ਰਸ਼ਾਸਨ ਜਿਹੜਾ ਆ ਉਹ ਸਾਰਾ ਲੱਗਾ ਹੋਇਆ। ਸੈਂਟਰ ਗੌਰਮੈਂਟ, ਪੰਜਾਬ ਸਰਕਾਰ ਤੇ ਸਮੁੱਚੀਆਂ ਏਜੰਸੀਆਂ ਜਿਹੜੀਆਂ ਸਾਰਾ ਪ੍ਰਬੰਧ ਜਿਹੜਾ ਆ ਉਹ ਦੇਖ ਰਹੀਆਂ ਨੇ ਇੱਥੋਂ ਦਾ। ਤੇ ਤੁਸੀਂ ਦੇਖ ਰਹੇ ਹੋ ਕਿ ਅੱਗੇ ਰੰਗ ਬਰੰਗੇ ਜਿਹੜੇ ਝੰਡੇ ਆ ਉਹ ਵੀ ਨਜ਼ਰ ਆ ਰਹੇ ਆ। ਤੇ ਇਸ ਦੇ ਨਾਲ ਇੱਥੇ ਜਿਹੜਾ ਅੱਗੇ ਟੈਂਟ ਸਿਟੀ ਜਿਹੜੀ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ ਲਗਭਗ 3500-4000 ਲੋਕਾਂ ਦਾ, ਤੇ ਬਾਕੀ ਇੱਥੇ ਘਰਾਂ ਦੇ ਵਿੱਚ ਵੀ ਪ੍ਰਬੰਧ ਕੀਤਾ ਗਿਆ ਆ। ਉਹ ਵੀ ਸਾਹਮਣੇ ਜਿਹੜੀ ਆ ਉਹ ਨਜ਼ਰ ਆ ਰਹੀ ਆ, ਜਿੱਥੇ ਕਿ ਮੇਨ ਸਟੇਜ ਲੱਗਣੀ ਸੀਗੀ ਪਰ ਪਾਣੀ ਦੇ ਨਾਲ ਥੱਲਿਓਂ ਭਰ ਜਾਣ ਕਰਕੇ ਜਿਹੜੀ ਮੁਸ਼ਕਿਲ ਆ ਉਹ ਪੇਸ਼ ਆ ਰਹੀ ਆ। ਇਸ ਦੇ ਇਲਾਵਾ ਜੇਕਰ ਗੱਲ ਕਰੀਏ ਆਸੇ ਪਾਸੇ ਦੀ ਤਾਂ ਉਧਰ ਵੀ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਪਾਣੀ ਆ ਉਹ ਖੜਾ ਹੋਣ ਕਰਕੇ ਥੋੜ੍ਹੀਆਂ ਮੁਸ਼ਕਿਲਾਂ ਜਿਹੜੀਆਂ ਆ ਉਹ ਜ਼ਰੂਰ ਪੇਸ਼ ਆ ਰਹੀਆਂ ਨੇ ਪ੍ਰਸ਼ਾਸਨ ਨੂੰ ਪ੍ਰਬੰਧਾਂ ਦੇ ਵਿੱਚ ਵੀ। ਤੇ ਉਵੇਂ ਵੀ ਇੱਧਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਆ ਉਹ ਵੀ ਨਜ਼ਰ ਆ ਰਹੀਆਂ। ਸੋ ਮੀਡੀਆ ਨੂੰ ਜਿੱਥੇ ਵੀ ਜਗ੍ਹਾ ਮਿਲ ਰਹੀ ਆ ਉੱਥੇ ਜਿਹੜੀ ਆ ਉਹ ਕਵਰੇਜ ਵਾਸਤੇ ਜਗ੍ਹਾ ਬਣਾ ਕੇ ਕਵਰੇਜ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਤੁਹਾਨੂੰ ਅੱਗੇ ਚੱਲ ਕੇ ਵੀ ਜਿਹੜਾ ਆ ਉਹ ਦਿਖਾਉਂਦੇ ਆ ਕਿ ਇੱਧਰ ਪਾਣੀ ਜਿਹੜਾ ਆ ਉਹ ਕਿਵੇਂ ਜਿਹੜਾ ਆ ਉਹ ਆ ਰਿਹਾ ਆ। ਸੋ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਅੱਗੇ ਨਜ਼ਰ ਆ ਰਿਹਾ। ਸੋ ਅੱਗੇ ਤੁਹਾਨੂੰ ਕਲੀਅਰਲੀ ਸਾਰਾ ਕੁਝ ਜਿਹੜਾ ਆ ਉਹ ਦਿਖਾਉਂਦੇ ਆ ਕਿ ਕਿਵੇਂ ਪਾਣੀ ਜਿਹੜਾ ਆ ਇੱਥੇ ਖੜਾ ਆ। ਤੇ ਇੱਥੇ ਸਾਰੇ ਮੈਟ ਜਿਹੜੇ ਆ ਉਹ ਥੱਲੇ ਵਿਛੇ ਹੋਏ ਸੀਗੇ ਪਹਿਲਾਂ, ਪਰ ਹੁਣ ਲਗਾਤਾਰ ਪਾਣੀ ਜਿਹੜਾ ਭਰਨ ਦੇ ਨਾਲ ਤੇ ਨਿਕਾਸੀ ਨਾ ਹੋਣ ਕਰਕੇ ਅਜੇ ਵੀ ਪਾਣੀ ਜਿਹੜਾ ਆ ਉੱਥੇ ਜਿਉਂ ਦਾ ਤਿਉਂ ਹੀ ਬਣਿਆ ਹੋਇਆ ਆ, ਜਿਸ ਦੇ ਕਰਕੇ ਕਾਫੀ ਪਰੇਸ਼ਾਨੀ ਜਿਹੜੀ ਆ ਉਹ ਆ ਰਹੀ ਆ ਇੱਥੇ। ਸੋ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਕੱਢਣ ਦੀ ਕੋਸ਼ਿਸ਼ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਆ। ਵਰਕਰ ਜਿਹੜੇ ਆ ਉਹ ਲੱਗੇ ਹੋਏ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਾਣੀ ਜਿਹੜਾ ਆ ਉਹ ਕੱਢਿਆ ਜਾਵੇ। ਸੋ ਸਰਕਾਰੀ ਪ੍ਰਬੰਧਾਂ ਦੀ ਜਿਹੜੀ ਪੋਲ ਆ ਉਹ ਖੁੱਲ੍ਹਦੀ ਹੋਈ ਵੀ ਨਜ਼ਰ ਆ ਰਹੀ ਆ, ਕਿਉਂਕਿ ਜੇਕਰ ਬਾਰਿਸ਼ ਜਿਹੜੀ ਆ ਉਸ ਦੌਰਾਨ ਹੋ ਜਾਂਦੀ ਜਦੋਂ ਇੱਥੇ ਪ੍ਰੋਗਰਾਮ ਚੱਲਣੇ ਸੀ ਤਾਂ ਜਿਹੜੀਆਂ ਸੰਗਤਾਂ ਇੱਥੇ ਠਹਿਰਨੀਆਂ ਸੀਗੀਆਂ ਉਹਨਾਂ ਨੂੰ ਬੜੀ ਵੱਡੀ ਮੁਸ਼ਕਲ ਜਿਹੜੀ ਆ ਉਹ ਪੇਸ਼ ਆ ਸਕਦੀ ਸੀਗੀ। ਸੋ ਇਸ ਕਰਕੇ ਜਿਹੜਾ ਦੂਸਰੇ ਪਾਸੇ ਜੇਕਰ ਦਿਖਾਇਆ ਜਾਵੇ ਤਾਂ ਉੱਧਰ ਲੰਗਰ ਹਾਲ ਜਿਹੜਾ ਆ ਉਹ ਵੀ ਬਣਿਆ ਹੋਇਆ। ਇੱਧਰਲੇ ਪਾਸੇ ਲੰਗਰ ਹਾਲ ਨੂੰ ਜਾਣ ਦਾ ਰਸਤਾ ਜਿਹੜਾ ਆ ਗੇਟ ਆ ਉਹ ਵੀ ਨਜ਼ਰ ਆ ਰਿਹਾ, ਜਿੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਤੈਨਾਤ ਕੀਤਾ ਗਿਆ। ਸੋ ਸੰਬੰਧਿਤ ਜ਼ਿਲ੍ਹੇ ਦੇ ਨਾਲ ਗੁਰਦਾਸਪੁਰ ਡਿਸਟ੍ਰਿਕਟ ਹੈ ਤੇ ਡਿਪਟੀ ਕਮਿਸ਼ਨਰ ਤੇ ਹੋਰ ਆਲਾ ਅਧਿਕਾਰੀ ਜਿਹੜੇ ਆ ਉਹ ਵੀ ਇੱਥੇ ਜਿਹੜੇ ਆ ਸਵੇਰ ਤੋਂ ਹੀ ਨਜ਼ਰ ਆ ਰਹੇ ਆ। ਸੰਬੰਧਿਤ MLA ਜਿਹੜੇ ਆ ਤੇ ਜੇਲ੍ਹ ਮੰਤਰੀ ਹੈਗੇ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਤੇ ਉਹ ਵੀ ਇੱਥੇ ਜਿਹੜਾ ਆ ਉਹ ਨਜ਼ਰ ਆ ਰਿਹਾ। ਸੋ ਇਸ ਦੇ ਨਾਲ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੀਆਂ ਵੀ ਡਿਊਟੀਆਂ ਜਿਹੜੀਆਂ ਉਹ ਵੀ ਸਖਤ ਲੱਗੀਆਂ ਹੋਈਆਂ ਨੇ, ਤੇ ਇਸ ਦੇ ਨਾਲ ਮੀਡੀਆ ਦੀਆਂ ਡਿਊਟੀਆਂ ਵੀ ਸਖਤ ਲੱਗੀਆਂ ਹੋਈਆਂ ਨੇ। ਸੋ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਕਿ ਰਾਤ ਨੂੰ ਵੀ ਇਹ ਵੀ ਤੁਸੀਂ ਦੇਖ ਸਕਦੇ ਜੇ ਇੱਕ ਵੱਡਾ ਹਾਲ ਜਿਹੜਾ ਬਣਿਆ ਹੈ ਐਡਮਿਨਿਸਟ੍ਰੇਸ਼ਨ ਹਾਲ, ਇਹ ਖਾਲੀ ਕਰ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਇੱਥੇ ਵੀ ਰਜਿਸਟ੍ਰੇਸ਼ਨ ਵਗੈਰਾ ਜਾਂ ਕੋਈ ਕੰਮਕਾਜ ਸਰਕਾਰੀ ਜਿਹੜਾ ਆ ਉਹ ਕੀਤਾ ਜਾ ਰਿਹਾ ਸੀਗਾ, ਕਿਉਂਕਿ ਗੁਰਦਾਸਪੁਰ ਸ਼ਹਿਰ ਤੋਂ ਸਮੁੱਚਾ ਜਿਹੜਾ ਪ੍ਰਬੰਧ ਸੀਗਾ ਸਾਰਾ ਚੁੱਕ ਕੇ ਡੇਰਾ ਬਾਬਾ ਨਾਨਕ ਲੈ ਆਂਦਾ ਸੀਗਾ। ਦੂਸਰੀ ਸਾਈਡ ਦੇ ਉੱਤੇ ਉਹ ਟੈਂਟ ਸਿਟੀ ਜਿਹੜੀ ਕਿ ਪਾਣੀ ਦੇ ਨਾਲ ਭਰੀ ਹੋਈ ਆ, ਜਿੱਥੇ ਅਜੇ ਵੀ ਯਤਨ ਜਾਰੀ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਪਾਣੀ ਜਿਹੜਾ ਆ ਉਹ ਕੱਢਿਆ ਜਾਵੇ ਤੇ ਪਾਣੀ ਕੱਢ ਕੇ ਤੇ
ਇੱਥੇ ਜਿਹੜਾ ਆ ਪ੍ਰਬੰਧ ਉਹ ਫਿਰ ਅੱਛੇ ਤਰੀਕੇ ਦੇ ਨਾਲ ਕੀਤਾ ਜਾ ਸਕੇ। ਪਰ ਕੱਲ੍ਹ ਨੂੰ ਉਦਘਾਟਨ ਆ ਅਤੇ ਉਸ ਤੋਂ ਬਾਅਦ ਲਗਾਤਾਰ ਪ੍ਰੋਗਰਾਮ ਜਿਹੜੇ ਆ ਉਹ ਚੱਲ ਪੈਣੇ ਆ। ਸੋ ਇੱਥੇ ਜਿਹੜੀਆਂ ਹੋਰ ਟੀਮਾਂ, ਸੱਭਿਆਚਾਰਕ ਗਰੁੱਪ ਜਿਹੜੇ ਆ ਉਹ ਵੀ ਸੱਦੇ ਗਏ। ਕੱਲ੍ਹ ਭਾਰਤ ਦੇ ਪ੍ਰਧਾਨ ਮੰਤਰੀ ਦੇ ਆਉਣ ਦੇ ਉੱਤੇ ਰਿਹਰਸਲ ਹੁੰਦੀ ਆ, ਉਸ ਤੋਂ ਪਹਿਲਾਂ ਉਸ ਤੋਂ ਬਾਅਦ ਦੇ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਆ ਉਹ ਜਿਹੜਾ ਆ ਕੀਤਾ ਜਾਂਦਾ ਆ। ਸੋ ਤੁਸੀਂ ਦੇਖ ਸਕਦੇ ਜੇ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਉਹ ਵੀ ਜਾਇਜ਼ਾ ਲੈ ਰਹੇ ਆ ਇੱਥੋਂ ਪ੍ਰਬੰਧ ਦਾ, ਅਤੇ ਸਾਰਾ ਕੰਮਕਾਜ ਜਿਹੜਾ ਦੇਖਿਆ ਜਾ ਰਿਹਾ। ਪਰ ਸਰਕਾਰ ਥੋੜ੍ਹੀ ਮੁਸ਼ਕਲ ਦੇ ਵਿੱਚ ਪੈ ਗਈ ਆ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਭਾਰੀ ਬਾਰਿਸ਼ ਜਿਹੜੀ ਆ ਉਸ ਨੇ ਕੰਮ ਖਰਾਬ ਕੀਤਾ ਆ। ਸੋ ਇਹ ਵੀ ਦੇਖਣਾ ਹੋਏਗਾ ਕਿ ਡੇਰਾ ਬਾਬਾ ਨਾਨਕ ਤੋਂ ਕੁਝ ਹੀ ਦੂਰੀ ਦੇ ਉੱਤੇ ਸ਼ਿਕਾਰ ਮਾਸ਼ੀਆਂ ਉਹ ਇਲਾਕਾ, ਉਹ ਪਿੰਡ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣਾ ਭਾਸ਼ਣ ਜਿਹੜਾ ਦੇਣਾ ਅਤੇ ਹੋਰ VIPs ਜਿਹੜੇ ਆਉਣੇ ਆ ਅਤੇ ਅਕਾਲੀ ਦਲ ਦੇ ਮੰਤਰੀ ਜਿਹੜੇ ਆਉਣੇ ਆ ਉਹ। ਸੋ ਸਾਹਮਣੇ ਟੈਂਟ ਸਿਟੀ ਨਜ਼ਰ ਆ ਰਹੀ ਹੈ, ਜਿਸ ਦੇ ਅੰਦਰ ਵੀ ਪਾਣੀ ਨਜ਼ਰ ਆ ਰਿਹਾ, ਜਿੱਥੇ ਕਿ ਠਹਿਰਨ ਦਾ ਪ੍ਰਬੰਧ ਕੀਤਾ ਗਿਆ ਸੀਗਾ। ਸੋ ਡੇਰਾ ਬਾਬਾ ਨਾਨਕ ਵਿਖੇ ਤੁਹਾਨੂੰ ਟੈਂਟ ਸਿਟੀ ਦਿਖਾ ਰਹੇ ਆ, ਇੱਥੋਂ ਦੇ ਪ੍ਰਬੰਧ ਜਿਹੜੇ ਆ ਉਹ ਦਿਖਾ ਰਹੇ ਆ। ਇੱਧਰਲੀ ਸਾਈਡ ਦਿਖਾਇਆ ਜਾਵੇ ਤਾਂ ਜਿਹੜਾ ਪ੍ਰਬੰਧ ਕੀਤਾ ਗਿਆ ਸੀ ਟੈਂਟ ਸਿਟੀ ਦੇ ਵਿੱਚ, ਪਾਣੀ ਤੁਸੀਂ ਦੇਖ ਸਕਦੇ ਹੋ ਭਰਿਆ, ਅਤੇ ਇਹ ਅਜੇ ਕੁਝ ਦਿਨ ਹੋਰ ਜਿਹੜਾ ਆ ਉਹ ਸੁੱਕਣ ਦੇ ਆਸਾਰ ਜਿਹੜੇ ਆ ਉਹ ਨਹੀਂ ਹੈਗੇ। ਸੋ ਜਿਹੜੀ ਸੰਗਤ ਆਉਣ ਵਾਸਤੇ ਪ੍ਰਬੰਧ ਕੀਤਾ ਗਿਆ ਸੀ ਉਹ ਵੀ ਕਾਫੀ ਜ਼ਿਆਦਾ ਖਰਾਬ ਹੋਇਆ। ਸਭ ਤੋਂ ਵੱਡੀ ਦਿੱਕਤ ਇਹ ਆਈ ਹੈ ਕਿ ਕੱਲ੍ਹ ਨੂੰ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆਉਣਾ ਆ ਤਾਂ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਵੀ ਇੱਥੇ ਪਹੁੰਚਣਗੇ, ਅਤੇ ਜਿਹੜਾ ਸੱਦਾ ਪਾਕਿਸਤਾਨ ਵਾਲੇ ਪਾਸਿਓਂ ਆਇਆ ਆ ਉਹ ਮੌਜੂਦਾ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਉਹਨਾਂ ਨੂੰ, ਵਿਧਾਇਕਾਂ ਨੂੰ, ਅਤੇ ਜਿਹੜੇ ਵੀ ਭਾਰਤ ਦੇ ਵਿੱਚੋਂ ਕੋਈ ਵੀ ਮੰਤਰੀ ਜਿਹੜਾ ਉਹ ਜਾਣਾ ਚਾਹੁੰਦਾ ਆ ਉਧਰ ਕਰਤਾਰਪੁਰ ਕੋਰੀਡੋਰ ਦੇ ਰਸਤੇ, ਤਾਂ ਉਹਨਾਂ ਦੇ ਜਾਣ ਵਾਸਤੇ ਜਿਹੜਾ ਸੱਦਾ ਆਇਆ ਆ। ਉਹਨਾਂ ਦੇ ਨਾਲ ਇੱਕ ਵੱਡਾ ਗੱਡੀਆਂ ਦਾ ਕਾਫਲਾ ਜਿਹੜਾ ਆ ਉਹ ਵੀ ਇੱਥੇ ਪਹੁੰਚੇਗਾ, ਅਤੇ ਇਸ ਦੇ ਨਾਲ ਹੋਰ ਸੰਗਤ ਜਿਹੜੀ ਆ ਉਹ ਵੀ ਪਹੁੰਚਣੀ ਸੀਗੀ। ਪਰ ਹੁਣ ਦਿੱਕਤ ਇਹ ਆ ਰਹੀ ਆ ਕਿ ਪਾਰਕਿੰਗ ਕਿੱਥੇ ਕੀਤੀ ਜਾਏਗੀ। ਸੋ ਵੱਡੀ ਸਮੱਸਿਆ ਜਿਹੜੀ ਆ ਉਹ ਇਹ ਵੀ ਬਣੀ ਹੋਈ ਆ ਪਾਰਕਿੰਗ ਦੀ। ਸੋ ਬਹੁਤ ਹੀ ਅੱਛੇ ਪ੍ਰਬੰਧ ਸਨ ਪਹਿਲਾਂ, ਪਰ ਬਾਰਿਸ਼ ਨੇ ਥੋੜ੍ਹੀ ਜਿਹੀ ਖਰਾਬੀ ਕੀਤੀ ਆ ਅਤੇ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਨਹੀਂ ਹੋ ਰਹੀ। ਥੱਲੇ ਜਿਹੜਾ ਟੋਇਆ ਜਿਹੜਾ ਆ ਉਹ ਨਜ਼ਰ ਆ ਰਿਹਾ ਆ, ਉਹਦੀ ਮਿੱਟੀ ਚੱਕ ਕੇ ਜਿਹੜੀ ਆ ਉਹ ਸੜਕਾਂ ਦੇ ਕਿਨਾਰਿਆਂ ਦੇ ਉੱਤੇ ਰੱਖੀ ਗਈ ਸੀਗੀ। ਪਰ ਦੂਸਰੇ ਪਾਸੇ ਜਿਹੜੀ ਟੈਂਟ ਸਿਟੀ ਆ ਉਸ ਦੇ ਵਿਚਲਾ ਪਾਣੀ ਜਿਹੜਾ ਆ ਉਹ ਕੱਲ੍ਹ ਬਾਰਿਸ਼ ਵੇਲੇ ਜਿਹੜਾ ਆ ਖੜਾ ਸੀਗਾ, ਅਤੇ ਹੁਣ ਵੀ ਜਿਉਂ ਦਾ ਤਿਉਂ ਆ, ਚਾਹੇ ਕਿ ਅੱਜ ਸਵੇਰੇ ਧੁੱਪ ਜਿਹੜੀ ਆ ਉਹ ਲੱਗੀ ਆ। ਸੜਕ ਦੇ ਦੂਸਰੇ ਪਾਸੇ ਜਾ ਕੇ ਦੂਜੇ ਪਾਸੇ ਬਣੇ ਹੋਏ ਹਾਲ ਜਿਹੜੇ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਜਿਹੜਾ ਆ ਇੱਥੇ ਸਾਰਾ ਕੁਝ ਬਾਰਿਸ਼ ਦੇ ਨਾਲ ਜਿਹੜਾ ਆ ਉਹ ਤਹਿਸ ਨਹਿਸ ਹੋਇਆ ਆ, ਖਰਾਬੀ ਹੋਈ ਆ, ਅਤੇ ਕਿਵੇਂ ਦੇ ਜਿਹੜੇ ਕੰਮ ਆ ਹੁਣ ਚੱਲ ਰਿਹਾ ਆ। ਗੱਡੀਆਂ ਜਦੋਂ ਲੰਘ ਜਾਂਦੀਆਂ ਇੱਕ ਵਾਰੀ, ਮੈਟ ਜਿਹੜੇ ਵਿਛੇ ਆ ਉਹ ਸਾਰੇ ਬੁਰੀ ਤਰ੍ਹਾਂ ਦੇ ਨਾਲ ਉਹ ਵੀ ਖਰਾਬ ਹੋ ਚੁੱਕੇ ਆ, ਅਤੇ ਇੱਥੇ ਮੈਟ ਜਿਹੜੇ ਆ ਉਹ ਚੁੱਕ ਕੇ ਜੇਕਰ ਨਵੇਂ ਵੀ ਵਿਛਾਏ ਜਾਂਦੇ ਆ ਤਾਂ ਥੱਲੇ ਜ਼ਮੀਨ ਜਿਹੜੀ ਆ, ਧਰਤੀ ਜਿਹੜੀ ਆ ਉਹ ਗਿੱਲੀ ਹੋਣ ਕਰਕੇ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਸਾਰਾ ਕੁਛ ਜਿਹੜਾ ਆ ਉਹ ਹੋਏਗਾ। ਸੋ ਪਾਣੀ ਵੀ ਕੱਢਿਆ ਜਾ ਰਿਹਾ ਆ, ਛੱਤ ਦੇ ਉੱਤੋਂ ਪਾਣੀ ਜਿਹੜਾ ਆ ਉਹ ਕੱਢਿਆ ਵੀ ਜਾ ਰਿਹਾ ਆ। ਜਿਹੜਾ ਪਾਣੀ ਬਾਰਿਸ਼ ਦਾ ਵਿੱਚ ਖਲੋ ਗਿਆ ਸੀਗਾ ਟੈਂਟ ਸਿਟੀ ਦੇ ਉੱਪਰਲੇ ਪਾਸੇ, ਜਿੱਥੇ ਇੱਕ ਕੋਨੇ ਦੇ ਵਿੱਚ ਪਾਣੀ ਜਿਹੜਾ ਆ ਉਸ ਨੂੰ ਵੀ ਕੱਢਿਆ ਜਾ ਰਿਹਾ। ਹੋਰ ਵੀ ਸਾਜੋ ਸਮਾਨ ਜਿਹੜਾ ਆ ਉਹ ਚੁੱਕਿਆ ਜਾ ਰਿਹਾ। ਸੋ ਇਸ ਚੀਜ਼ ਤੋਂ ਜਿਹੜਾ ਵਾ ਉਹ ਸਾਹਮਣੇ ਆ ਰਿਹਾ ਕਿ ਜਿਹੜੇ ਕੈਮਰੇ ਵਗੈਰਾ ਸੀਗੇ, CCTV ਕੈਮਰੇ ਸੀਗੇ, ਲਗਾਏ ਗਏ ਸੀਗੇ ਹਰ ਤਰ੍ਹਾਂ ਦੀ ਜਿਹੜੀ ਇੱਥੇ ਹਰਕਤ ਆ ਉਸ ਦੇ ਉੱਤੇ ਨਿਗਰਾਨੀ ਰੱਖਣ ਵਾਸਤੇ। ਸੋ ਉਹ CCTV ਕੈਮਰੇ ਵੀ ਨਜ਼ਰ ਆ ਰਹੇ ਆ। ਸੋ ਦੂਰ ਤੱਕ ਦੇਖਿਆ ਜਾਵੇ ਤਾਂ ਸਾਰੇ ਪਾਸੇ ਹੀ ਜਿਹੜੀ ਸਫਾਈ ਦਾ ਕੰਮ ਜਿਹੜਾ ਆ ਉਹ ਚੱਲ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਸਮਾਨ ਆ ਇੱਧਰ ਉੱਧਰ ਕਰਕੇ ਕੁਛ ਨਾ ਕੁਛ ਜਗ੍ਹਾ ਜਿਹੜੀ ਆ ਉਹ ਬਣਾਈ ਜਾਵੇ। ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਨੇ, ਪੁਲਿਸ ਦੀਆਂ ਸਾਰੀਆਂ ਗੱਡੀਆਂ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਅਤੇ ਜਿਹੜੇ ਸੰਗਤਾਂ ਆ ਉਹ ਵੀ ਲਗਾਤਾਰ ਪਹੁੰਚਣੀਆਂ ਸੀਗੀਆਂ। ਸੰਤ ਸਮਾਜ ਵੱਲੋਂ ਇੱਕ ਪ੍ਰੋਗਰਾਮ ਜਿਹੜਾ ਆ ਉਹ ਉਲੀਕਿਆ ਗਿਆ ਸੀਗਾ ਇੱਥੇ ਵੀ 8 ਤਰੀਕ ਤੋਂ ਲੈ ਕੇ 12 ਤਰੀਕ ਤੱਕ ਦਾ, ਜਿਵੇਂ ਦੇ ਪ੍ਰੋਗਰਾਮ ਸੁਲਤਾਨਪੁਰ ਲੋਧੀ ਵਿਖੇ ਚੱਲ ਰਹੇ ਸੀਗੇ। ਪਰ ਇੱਥੇ ਵੀ 2 ਜਗ੍ਹਾ ਦੇ ਉੱਤੇ ਸਟੇਜ ਸੀਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਇਸ ਧਾਰਮਿਕ ਸਟੇਜ ਦੇ ਉੱਤੇ ਆਓ, ਪਰ ਲੈਕਚਰ ਕੋਈ ਨਹੀਂ ਹੋਵੇਗਾ। ਇੱਥੇ ਸੰਗਤ ਦੇ ਵਿੱਚ ਬੈਠ ਕੇ ਤੁਸੀਂ ਜਿਹੜਾ ਆ ਉਹ ਕੁਝ ਚਿਰ ਕੀਰਤਨ ਜਿਹੜਾ ਆ ਉਹ ਸਰਵਣ ਕਰ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜਾ ਤੁਹਾਡਾ ਅਗਲਾ ਪ੍ਰੋਗਰਾਮ ਹੈ ਉਸ ਵਾਸਤੇ ਜਾ ਸਕਦੇ ਹੋ। ਪਰ ਬਾਅਦ ਦੇ ਵਿੱਚ ਇੱਕ ਸਟੇਜ ਸ਼ਿਕਾਰ ਮਾਸ਼ੀਆਂ 7 ਕਿਲੋਮੀਟਰ ਇਸ ਜਗ੍ਹਾ ਤੋਂ, ਡੇਰਾ ਬਾਬਾ ਨਾਨਕ ਤੋਂ, ਉੱਥੇ ਜਿਹੜੀ ਟੈਂਟ ਸਿਟੀ ਆ
ਉਹ ਬਣਾਈ ਗਈ ਆ ਤੇ ਉੱਥੇ ਇੱਕ ਸਟੇਜ ਜਿਹੜੀ ਆ ਉਹ ਬਣਾਈ ਗਈ ਆ, ਮਾफ़ ਕਰਨਾ, ਉਹ ਸਟੇਜ ਜਿਹੜੀ ਆ ਉਹ ਵੀ ਕੱਲ੍ਹ ਬੁਰੀ ਤਰ੍ਹਾਂ ਦੇ ਨਾਲ ਏਰੀਆ ਪ੍ਰਭਾਵਿਤ ਹੋਇਆ। ਪਰ ਹੁਣ ਦੱਸਣ ਦੇ ਜਿਹੜਾ ਵਾ ਪਤਾ ਲੱਗਾ ਆ ਕਿ ਉੱਥੇ ਜਿਹੜਾ ਪਾਣੀ ਵਗੈਰਾ ਹੈ ਉਹ ਕੱਢਿਆ ਜਾ ਰਿਹਾ। ਪਾਰਕਿੰਗ ਦੀ ਸਮੱਸਿਆ ਥੋੜ੍ਹੀ ਜਿਹੀ ਹੈਗੀ ਆ, ਪਰ ਜਿੱਥੇ ਲੋਕਾਂ ਨੇ ਬੈਠ ਕੇ ਪ੍ਰਧਾਨ ਮੰਤਰੀ ਨੂੰ ਸੁਣਨਾ, ਹੋਰ VIPs ਜਿਹੜੇ ਆ ਉਹਨਾਂ ਨੂੰ ਸੁਣਨਾ ਆ, ਤਾਂ ਉਹਦੇ ਵਾਸਤੇ ਜਿਹੜਾ ਆ ਪ੍ਰਬੰਧ ਉੱਥੇ ਕਰ ਲਏ ਗਏ ਆ। ਸੋ ਹੁਣ ਦੇਖਣਾ ਹੋਵੇਗਾ ਕਿ ਕੱਲ੍ਹ 11 ਵਜੇ ਦਾ ਸਮਾਂ ਜਿਹੜਾ ਆ ਉਹ ਕਰਤਾਰਪੁਰ ਕੋਰੀਡੋਰ ਦੀ ਇਨੈਗੋਰੇਸ਼ਨ ਦਾ ਹੈਗਾ ਆ, ਤੇ ਉਸ ਤੋਂ ਬਾਅਦ ਦੇ ਵਿੱਚ ਕਿੰਨੇ ਵਜੇ ਜਿਹੜਾ ਆ ਉਹ ਪ੍ਰਧਾਨ ਮੰਤਰੀ ਜਿਹੜੇ ਆ ਜਥੇ ਨੂੰ ਜਿਹੜਾ ਆ ਉਹ ਰਵਾਨਾ ਕਰਦੇ ਆ ਕੋਰੀਡੋਰ ਦੇ ਰਸਤੇ। ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵੀ ਜਿਹੜੀ ਇਜਾਜ਼ਤ ਆ ਉਹ ਮਿਲ ਗਈ ਆ ਪਾਕਿਸਤਾਨ ਜਾਣ ਦੀ, ਕੋਰੀਡੋਰ ਦੇ ਰਸਤੇ ਹੀ ਉਹ ਵੀ ਜਾਣਗੇ। ਇਸ ਦੇ ਇਲਾਵਾ ਉਸ ਤੋਂ ਬਾਅਦ ਦੇ ਵਿੱਚ ਇੱਥੋਂ ਉਦਘਾਟਨ ਕਰਨ ਤੋਂ ਬਾਅਦ ਦੇ ਵਿੱਚ ਸ਼ਿਕਾਰਮਾਸ਼ੀਆਂ ਪਿੰਡ ਦੇ ਵਿੱਚ ਪਹੁੰਚ ਕੇ ਜਿਹੜਾ ਆ ਜਿੱਥੇ ਸਟੇਜ ਲੱਗੀ ਆ ਅਕਾਲੀ ਦਲ ਵੱਲੋਂ ਵੀ ਪ੍ਰਬੰਧ ਕੀਤਾ ਗਿਆ ਸਾਰਾ, ਉੱਥੇ ਜਾ ਕੇ ਜਿਹੜਾ ਆ ਉਹ ਲੈਕਚਰ ਵੀ ਕਰਨਗੇ ਤੇ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਸੰਗਤਾਂ ਆ ਉਹਨਾਂ ਨੂੰ ਵੀ ਜਿਹੜੀ ਆ ਜਾਣਕਾਰੀ ਦੇਣਗੇ। ਸੋ ਬਿਲਕੁਲ ਇਸ ਵੇਲੇ ਤੁਸੀਂ ਦੇਖ ਰਹੇ ਹੋ ਇੱਕ ਓਂਕਾਰ ਜਿਹੜਾ ਕਿ ਕਰਤਾਰਪੁਰ ਸਾਹਿਬ ਜਾਣ ਵਾਲੇ ਰਸਤੇ ਦੇ ਉੱਤੇ, ਜਿੱਥੋਂ ਕੋਰੀਡੋਰ ਸਿਰਫ 1 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ, ਉੱਥੇ ਮੇਨ ਐਂਟਰੀ ਦੇ ਉੱਤੇ ਲਗਾਇਆ ਗਿਆ, ਜਿੱਥੇ ਮੂਲ ਮੰਤਰ ਵੀ ਲਿਖਿਆ ਹੋਇਆ ਆ। ਤੁਹਾਨੂੰ ਰਾਤ ਨੂੰ ਵੀ ਇਹ ਦ੍ਰਿਸ਼ ਜਿਹੜੇ ਆ ਉਹ ਦਿਖਾਏ ਸੀਗੇ। ਤੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ, ਉਹਦਾ ਵੀ ਬੋਰਡ ਜਿਹੜਾ ਆ ਉਹ ਮੈਂ ਚਾਹੂੰਗਾ ਕਿ ਕਲੋਜ਼ ਕਰਕੇ ਦਿਖਾਇਆ ਜਾਵੇ, ਜਿਸ ਦੇ ਉੱਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਾਰਗ ਜਿਹੜਾ ਆ ਉਹ ਲਿਖਿਆ ਹੋਇਆ ਆ, ਤੇ ਉਹਦੀ ਦੂਸਰੀ ਸਾਈਡ ਦੇ ਉੱਤੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਆ, ਵੈਲਕਮ ਟੂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਅੰਗਰੇਜ਼ੀ ਦੇ ਵਿੱਚ ਵੀ ਸੱਜੇ ਹੱਥ ਲਿਖਿਆ ਹੋਇਆ। ਸੋ ਅੱਗੇ ਚੱਲਦੇ ਹਾਂ, ਸੜਕ ਨੂੰ ਪਾਰ ਕਰਦੇ ਹਾਂ, ਤੇ ਸੜਕ ਤੁਸੀਂ ਦੇਖ ਸਕਦੇ ਜੇ ਕਿ ਬਹੁਤ ਅੱਛੀ ਜਿਹੜੀ ਇੱਥੇ ਬਣੀ ਹੋਈ ਆ। ਤੇ ਇਸ ਤੋਂ ਅੱਗੇ ਜਿਹੜਾ ਆ ਉਹ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਇਸੇ ਰਸਤੇ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ ਲੰਘ ਕੇ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਜਿਹੜਾ ਉਦਘਾਟਨ ਆ ਉਹ ਕਰਨਗੇ। ਸੋ ਇਹ ਕੰਮ ਜਿਹੜਾ ਆ ਅਜੇ ਵੀ ਇੱਥੇ ਜਾਰੀ ਆ, ਚੱਲ ਰਿਹਾ ਆ, ਘਾਹ ਲਗਾਇਆ ਜਾ ਰਿਹਾ ਆ, ਜਿੰਨੇ ਵੀ ਘੰਟੇ ਅਜੇ ਬਾਕੀ ਆ, ਲਗਾਤਾਰ ਕੰਮ ਜਿਹੜਾ ਆ ਉਹ ਇੱਥੇ ਚੱਲੀ ਜਾਣਾ ਆ। ਤੇ ਨਾਲ ਇਹ ਇੱਕ ਐਂਟਰੀ ਦੇ ਉੱਤੇ ਖੂਬਸੂਰਤ ਜਿਹੜਾ ਦ੍ਰਿਸ਼ ਨਜ਼ਰ ਆਉਂਦਾ ਆ, ਇੱਕ ਓਂਕਾਰ ਉੱਪਰ ਜਿਹੜਾ ਕਿ ਰਾਤ ਦੇ ਸਮੇਂ ਲਾਈਟ ਲੱਗੀ ਹੋਈ ਆ ਤੇ ਘੁੰਮਦਾ ਵੀ ਆ, ਤੇ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬ ਹੰਗ ਗੁਰ ਪ੍ਰਸਾਦ ਮੂਲ ਮੰਤਰ ਵੀ ਲਿਖਿਆ ਹੋਇਆ, ਤੇ ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ। ਮੈਂ ਚਾਹੂੰਗਾ ਕਲੋਜ਼ ਕਰਕੇ ਵੀ ਜਿਹੜਾ ਆ ਉਹ ਮੂਲ ਮੰਤਰ ਵੀ ਦਿਖਾਇਆ ਜਾਵੇ, ਤੇ ਜਿਹੜਾ ਦੂਸਰੇ ਸ਼ਬਦ ਲਿਖੇ ਆ ਉਹ ਵੀ ਦਿਖਾਏ ਜਾਣ। ਤੇ ਇਸ ਦੇ ਨਾਲ ਇਸ ਦੀ ਖੂਬਸੂਰਤੀ ਹੈ ਕਿ ਇੱਕ ਰਬਾਬ ਜਿਹੜੀ ਆ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਦੇ ਨਾਲ ਰਹਿੰਦੇ ਰਹੇ ਆ, ਕੀਰਤਨ ਕਰਦੇ ਰਹੇ ਆ, ਤੇ ਰਬਾਬ ਜਿਹੜੀ ਆ ਉਹ ਵੀ ਇਸ ਦੇ ਉੱਤੇ ਜਿਹੜੀ ਆ ਉਹ ਬਣੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਆ। ਸੋ ਇਹ ਜਦੋਂ ਇੱਕ ਕੋਈ ਸ਼ਰਧਾਲੂ ਸੰਗਤ ਜਿਹੜੀ ਆ ਉਹ ਐਂਟਰ ਹੋਊਗੀ ਤਾਂ ਬਹੁਤ ਖੂਬਸੂਰਤ ਦ੍ਰਿਸ਼ ਜਿਹੜਾ ਆ ਉਹ ਇਹ ਜਿਹੜੀ ਮੇਨ ਐਂਟਰੀ ਦੇ ਉੱਤੇ ਬਣਿਆ ਹੋਇਆ ਇੱਕ ਸੁੰਦਰ ਦ੍ਰਿਸ਼ ਜਿਹੜਾ ਆ ਉਹ ਪੇਸ਼ ਕਰੇਗੀ। ਤੇ ਰਬਾਬ ਜਿਹੜੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਉਹ ਨਜ਼ਰ ਆ ਰਹੀ ਆ। ਬਹੁਤ ਹੀ ਅੱਛਾ ਇੱਕ ਪ੍ਰਬੰਧ ਤੇ ਬਹੁਤ ਹੀ ਅੱਛਾ ਇੱਕ ਐਂਟਰੀ ਦੇ ਉੱਤੇ ਆਕਰਸ਼ਣ ਦਾ ਕੇਂਦਰ ਇਹ ਜਗ੍ਹਾ, ਜਿਸ ਦੇ ਉੱਤੇ ਮੂਲ ਮੰਤਰ ਤੇ ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ ਲਿਖਿਆ ਹੋਇਆ ਆ। ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਸਾਹਮਣੇ ਜਿਹੜਾ ਆ ਉਹ ਨਜ਼ਰ ਆ ਰਿਹਾ ਹੈ, ਤੇ ਬੈਰੀਗੇਟਿੰਗ ਜਿਹੜੀ ਆ ਉਹ ਕੀਤੀ ਗਈ ਹੈ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਜਾਂ ਜਿਹੜੇ ਸੈਂਟਰ ਗੌਰਮੈਂਟ ਦੇ ਨੁਮਾਇੰਦੇ ਆ ਉਹਨਾਂ ਦੇ ਲੰਘਣ ਵਾਸਤੇ, ਜਾਂ ਪੰਜਾਬ ਦੇ ਮੰਤਰੀ ਸਾਹਿਬਾਨ ਜਿਹੜੇ ਅੱਗੇ ਜਾਇਜ਼ਾ ਲੈਣ ਜਾ ਰਹੇ ਆ ਉਹਨਾਂ ਦੇ ਵਾਸਤੇ ਬੈਰੀਗੇਟਿੰਗ ਜਿਹੜੀ ਆ ਉਹ ਹਟਾ ਦਿੱਤੀ ਜਾਂਦੀ ਆ। ਪਰ ਮੀਡੀਆ ਤੇ ਆਮ ਜਿਹੜੇ ਲੋਕ ਨੇ ਜਾਂ ਆਮ ਸੰਗਤ ਆ ਉਹ ਇਸ ਤੋਂ ਅੱਗੇ ਜਿਹੜਾ ਨਹੀਂ ਜਾ ਸਕਦੇ। ਤੁਸੀਂ ਦੇਖ ਸਕਦੇ ਜੇ ਕਿ ਗੁਰਦਾਸਪੁਰ ਦਾ ਏਰੀਆ ਬਟਾਲਾ ਪੁਲਿਸ ਜਿਹੜੀ ਆ ਉਹ ਇੱਥੇ ਤੈਨਾਤ ਆ, ਤੇ ਬੈਰੀਗੇਟਿੰਗ ਜਿਹੜੀ ਆ ਉਹ ਸਾਰੀ ਕੀਤੀ ਹੋਈ ਆ। ਸੋ ਇਸ ਦੇ ਨਾਲ ਇੱਥੇ ਪਾਣੀ ਵਾਲੀਆਂ ਗੱਡੀਆਂ ਜਿਹੜੀਆਂ ਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ
ਹੰਗਾਮਾ ਨਾ ਹੋਵੇ ਜਾਂ ਕੁਛ ਇਸ ਤਰ੍ਹਾਂ ਦਾ ਗੱਲਬਾਤ ਨਾ ਹੋਵੇ, ਉਸ ਵਾਸਤੇ ਵੀ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਆ। ਦੂਸਰੀ ਤਰਫ ਦੇ ਉੱਤੇ ਇੱਕ ਪੁਲਿਸ ਦਾ ਜਿਹੜਾ ਪੂਰਾ ਪ੍ਰਬੰਧ, ਇੱਕ ਹਾਲ ਬਣਾਇਆ ਗਿਆ ਆ ਜਿਸ ਦੇ ਵਿੱਚ ਕੀਤਾ ਗਿਆ ਜਿੱਥੋਂ ਡਿਊਟੀਆਂ ਮੁਲਾਜ਼ਮਾਂ ਦੀਆਂ ਲੱਗਣੀਆਂ ਆ, ਕਿਹੜੇ ਮੁਲਾਜ਼ਮ ਦੀ ਕਿਸ ਜਗ੍ਹਾ ਦੇ ਉੱਤੇ ਡਿਊਟੀ ਆ ਅਤੇ ਕਿਵੇਂ ਜਿਹੜਾ ਆ ਉਸ ਹਜੇ ਵੀ ਕੰਮ ਜਿਹੜਾ ਆ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਮੇਨ ਐਂਟਰੀ ਦੇ ਉੱਤੇ ਜਿਹੜੀ ਪੱਥਰ ਲਾ ਕੇ ਇੱਕ ਨਿਸ਼ਾਨ ਬੁੰਗਾ ਬਣਾਇਆ ਗਿਆ ਹੈ। ਸੋ ਇਸ ਦੇ ਉੱਤੇ ਵੀ ਜਿਹੜਾ ਆ ਉਹ ਕੰਮ ਚੱਲ ਰਿਹਾ। ਸੋ ਦੂਸਰੀ ਸਾਈਡ ਦੇ ਉੱਤੇ ਆ ਕੇ ਤੁਹਾਨੂੰ ਦਿਖਾਉਂਦੇ ਆ, ਇੱਥੇ ਡਿਪਟੀ ਕਮਿਸ਼ਨਰ ਵੀ ਮੌਜੂਦ ਆ ਅਤੇ ਹੋਰ ਵੀ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ ਜਿਹੜੇ ਕਿ ਇੱਥੇ ਸਮੇਂ-ਸਮੇਂ 'ਤੇ ਆ ਕੇ ਜਾਇਜ਼ਾ ਜਿਹੜਾ ਆ ਉਹ ਵੀ ਲੈ ਰਿਹਾ। ਸੋ ਬਹੁਤ ਹੀ ਖੂਬਸੂਰਤ ਦ੍ਰਿਸ਼ ਜਿਹੜਾ ਇੱਧਰੋਂ ਵੀ ਨਜ਼ਰ ਆ ਰਿਹਾ। ਮੈਂ ਚਾਹੂੰਗਾ ਕਿ ਕੈਮਰਾਮੈਨ ਨੂੰ ਕਿ ਇੱਧਰੋਂ ਵੀ ਦਿਖਾਇਆ ਜਾਵੇ ਇੱਕ ਸੁੰਦਰ ਨਜ਼ਾਰਾ, ਜਿਵੇਂ ਕਿ ਦਿੱਲੀ ਦੇ ਵਿੱਚ ਕੁਝ ਚੌੜੀਆਂ ਸੜਕਾਂ, ਰਾਸ਼ਟਰਪਤੀ ਭਵਨ ਨੂੰ ਜਾਣ ਵਾਲੀ ਸੜਕ ਜਾਂ ਹੋਰ ਸੜਕਾਂ ਦੇ ਉੱਤੇ ਇਵੇਂ ਦਾ ਦ੍ਰਿਸ਼ ਜਿਹੜਾ ਆ ਉਹ ਜ਼ਰੂਰ ਨਜ਼ਰ ਆਉਂਦਾ ਆ। ਅਤੇ ਇਹ ਜਿਹੜੇ ਦ੍ਰਿਸ਼ ਆ ਉਹ ਤੁਸੀਂ ਦੇਖ ਸਕਦੇ ਜੇ ਕਿ ਇਹ ਨਜ਼ਰ ਆ ਰਹੇ ਆ। ਸੋ ਸਾਰਾ ਏਰੀਆ ਜਿਹੜਾ ਆ ਇਹ ਬਾਰਡਰ ਏਰੀਆ ਹੋਣ ਕਰਕੇ BSF ਬਾਰਡਰ ਸਿਕਿਉਰਿਟੀ ਫੋਰਸ ਦੇ ਕੰਟਰੋਲ ਦੇ ਵਿੱਚ ਆ ਅਤੇ ਪੰਜਾਬ ਪੁਲਿਸ ਜਿਹੜੀ ਆ ਉਹ ਵੀ ਤੈਨਾਤ ਕੀਤੀ ਗਈ ਆ ਇੱਥੇ। ਸੋ ਇੱਧਰ ਪੰਜਾਬ ਪੁਲਿਸ ਦਾ ਸਾਰਾ ਪ੍ਰਬੰਧ, ਡਿਊਟੀਆਂ ਦਾ ਪ੍ਰਬੰਧ ਸਾਰਾ ਜਿਹੜਾ ਆ ਉਹ ਕਿਵੇਂ ਹੋਣਾ। ਸੋ ਕੁਝ ਸੰਗਤਾਂ ਜਿਹੜੀਆਂ ਆ, ਕੁਝ ਲੋਕ ਜਿਹੜੇ ਆ ਉਹ ਦੇਖਣਾ ਵੀ ਚਾਹੁੰਦੇ ਆ ਇੱਥੇ ਆ ਕੇ ਕਿ ਕਿਵੇਂ ਅਸੀਂ ਅੱਗੇ ਜਿਹੜਾ ਜਾ ਕੇ ਉਹ ਦੇਖ ਸਕਦੇ ਹਾਂ। ਸੋ ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰ ਲੈਂਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਅਸੀਂ ਲੋਕਲ ਹਾਂ ਜੀ। ਹੁਣ ਇੱਧਰ ਕਿੱਧਰ ਜਾ ਰਹੇ ਤੁਸੀਂ? ਅਸੀਂ ਉੱਥੇ ਚੱਲੇ ਹਾਂ ਕੋਰੀਡੋਰ ਤੇ, ਕਰਤਾਰਪੁਰ ਦੇਖਣ ਚੱਲੇ ਹਾਂ। ਅੱਛਾ ਜੀ, ਕਿੰਨੀ ਕੁ ਖੁਸ਼ੀ ਆ ਤੁਹਾਡਾ ਤੇ ਇਲਾਕਾ ਆ ਡੇਰਾ ਬਾਬਾ ਨਾਨਕ, ਕਿੰਨੀ ਕੁ ਖੁਸ਼ੀ ਆ? ਕੋਰੀਡੋਰ ਬਣ ਰਿਹਾ ਆ, ਇੰਨੀਆਂ ਸੁੰਦਰ ਸੜਕਾਂ ਵੀ ਇੱਧਰ ਬਣ ਗਈਆਂ। ਬਹੁਤ ਖੁਸ਼ੀ ਹੋ ਰਹੀ ਹੈ, ਹੱਦ ਨਾਲ ਜ਼ਿਆਦਾ ਖੁਸ਼ੀ। ਅਸੀਂ ਕਰਮਾਂ ਵਾਲੇ ਹਾਂ ਜਿਹੜੇ ਇਹ 500 ਸਾਲਾਂ ਦੇਖ ਰਹੇ, 550 ਸਾਲਾਂ। ਹਾਂਜੀ, ਤੇ ਪ੍ਰੋਗਰਾਮ ਕੋਈ ਬਣਾਇਆ ਘਰਦਿਆਂ ਨੇ ਨਾਲ ਕਿ ਜਾਣਾ ਬਾਅਦ ਦੇ ਵਿੱਚ ਉੱਧਰ ਮੱਥਾ ਟੇਕ? ਜ਼ਰੂਰ ਜਾਵਾਂਗੇ, ਬਾਅਦ ਵਿੱਚ ਜਾਵਾਂਗੇ ਜ਼ਰੂਰ, ਪਰ ਸਾਰੀ ਫੈਮਿਲੀ ਜਾਵਾਂਗੇ। ਅੱਛਾ ਜੀ, ਕੱਲ ਨੂੰ ਪ੍ਰਧਾਨ ਮੰਤਰੀ ਵੀ ਆ ਰਹੇ ਆ ਇੱਥੇ? ਕੱਲ ਨੂੰ ਵੀ ਦੇਖਾਂਗੇ, ਜੇ ਨਿਕਲਿਆ ਜਾਏਗਾ ਘਰੋਂ, ਰਸ਼ ਨਹੀਂ ਜ਼ਿਆਦਾ ਹੋਏਗਾ ਤਾਂ ਜ਼ਰੂਰ ਆਵਾਂਗੇ। ਤੇ ਤੁਹਾਨੂੰ ਇੱਥੇ ਜਿਹੜੇ ਇੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਤੁਹਾਨੂੰ ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ? ਸਿਕਿਉਰਿਟੀ ਬਹੁਤ ਜ਼ਿਆਦਾ ਲੱਗੀ ਹੋਈ ਹੈ ਜਾਣ ਆਉਣ? ਕੋਈ ਮੁਸ਼ਕਲ ਨਹੀਂ, ਕੋਈ ਪ੍ਰੋਬਲਮ ਨਹੀਂ ਸਾਨੂੰ। ਸਾਡਾ ਪਿੰਡ ਬਿਲਕੁਲ ਕੋਲ ਹੈ, ਸਾਹਮਣੇ ਵਾਲਾ ਮਾਨ ਪਿੰਡ ਸਾਡਾ। ਹਾਂਜੀ, ਕੋਈ ਮੁਸ਼ਕਲ ਨਹੀਂ ਸਾਨੂੰ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਕਹਿਣਾ ਚਾਹੋਗੇ? ਕੋਰੀਡੋਰ ਦੀ ਜਿਹੜੀ ਆ ਓਪਨਿੰਗ ਹੋ ਰਹੀ ਆ, ਖੁੱਲ ਰਿਹਾ ਲਾਂਘਾ, ਤੁਸੀਂ ਇਸੇ ਇਲਾਕੇ ਦੇ ਹੋ, ਪਹਿਲਾਂ ਵੀ ਬਹੁਤ ਵਾਰ ਦਰਸ਼ਨ ਕੀਤੇ ਹੋਣਗੇ ਉੱਥੇ ਖਲੋ ਕੇ, ਹੁਣ ਮੌਕਾ ਮਿਲਿਆ ਕਿ ਤੁਸੀਂ ਅੱਗੇ ਜਾ ਕੇ ਵੀ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਦੇ ਹੋ। ਕੀ ਮਹਿਸੂਸ ਕਰਦੇ ਹੋ? ਸਾਨੂੰ ਬਹੁਤ ਖੁਸ਼ੀ ਹੈ ਵੀ ਇਹ ਲਾਂਘਾ ਖੁੱਲ ਰਿਹਾ ਹੈ ਤੇ ਅਸੀਂ ਲਾਗੇ ਦੇ ਹੀ ਆ, ਫਿਰ ਆਪਾਂ ਜਾਵਾਂਗੇ ਜੋ ਰਜਿਸਟ੍ਰੇਸ਼ਨ ਹੋਏਗਾ। ਹਾਂਜੀ, ਬਸ ਬਹੁਤ ਖੁਸ਼ੀ ਹੈ ਸਾਨੂੰ। ਬਿਲਕੁਲ, ਇਲਾਕੇ ਦੇ ਵਿੱਚ ਇਸ ਵੇਲੇ ਮੈਂ ਸਮਝਦਾ ਕਿ ਵਿਆਹ ਵਰਗਾ ਮਾਹੌਲ ਹੈ। ਕਿਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾ ਰਿਹਾ ਤੇ ਕੋਰੀਡੋਰ ਦੀ ਬੜੀ ਖੁਸ਼ੀ ਆ। ਹਾਂਜੀ, ਕੋਰੀਡੋਰ ਦੀ ਬਹੁਤ ਖੁਸ਼ੀ ਹੈ, ਪ੍ਰਕਾਸ਼ ਉਸੇ ਵੀ ਬਹੁਤ ਖੁਸ਼ੀ ਹੈ ਸਾਨੂੰ। ਹਾਂਜੀ, ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਇੱਥੇ ਦੀਆਂ ਕੁਝ ਸੰਗਤਾਂ ਜਿਹੜੀਆਂ ਕਿ ਇਸੇ ਏਰੀਏ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਵੀ ਕੀਤੀ ਆ। ਉਹਨਾਂ ਨੇ ਦੱਸਿਆ ਵਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਆ। ਇਲਾਕਾ ਜਿਨ੍ਹਾਂ ਨੇ ਇੱਥੇ ਕੱਚੇ ਰਸਤਿਆਂ ਥਾਣੀ ਵੀ ਜਾ ਕੇ ਜਿਹੜਾ ਆ ਉਹ ਦਰਸ਼ਨ ਕੀਤੇ ਉੱਥੋਂ ਖਲੋ ਕੇ ਦੂਰਬੀਨ ਦੇ ਰਾਹੀਂ, ਪਰ ਅੱਜ ਮਨ ਭਾਵੁਕ ਹੋ ਜਾਂਦਾ ਆ ਕਿ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਇਹ ਸਾਰਾ ਕਾਰਜ ਜਿਹੜਾ ਆ ਆਪ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਤੋਂ ਕਰਾਇਆ ਤੇ ਲਗਾਤਾਰ 1 ਸਾਲ ਦੇ ਵਿੱਚ ਪਾਕਿਸਤਾਨ ਵਾਲੇ ਪਾਸੇ ਵੀ ਤੇ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਆ ਉਹ ਇੱਧਰ ਡੇਰਾ ਬਾਬਾ ਨਾਨਕ ਵਿਖੇ ਭਾਰਤ ਵਾਲੇ ਪਾਸੇ ਵੀ ਜਿਹੜਾ ਕਾਰਜ ਆ ਉਹ ਹੋਇਆ ਆ। ਸੋ ਆਓ ਚੱਲੀਏ ਕਰਤਾਰਪੁਰ ਸਾਹਿਬ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਉਣ। ਉਹ ਪੰਜਾਬ ਸਰਕਾਰ ਦੇ ਵੱਲੋਂ ਵੀ ਬੋਰਡ ਜਿਹੜੇ ਆ ਉਹ ਲੱਗੇ ਹੋਏ ਆ। ਸੋ ਇੱਥੇ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਡਿਊਟੀਆਂ ਜਿਹੜੀਆਂ ਆ ਉਹ ਸਮਝਾਈਆਂ ਜਾ ਰਹੀਆਂ, ਡਿਊਟੀਆਂ ਜਿਹੜੀਆਂ ਆ ਉਹ ਲੱਗ ਰਹੀਆਂ ਨੇ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਉਹਨਾਂ ਦੇ ਨਾਲ ਜਿਹੜੀ ਆ ਉਹ ਡਿਊਟੀਆਂ ਜਿਹੜੀਆਂ ਸਮਝਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਇਹ ਸੈਂਟਰ ਗਵਰਨਮੈਂਟ ਜਿਹੜੀ ਆ ਉਸ ਦੇ ਨੁਮਾਇੰਦੇ ਜਿਹੜੇ ਆ ਉਹ ਵੀ ਆ ਰਹੇ ਆ, ਹੋਰ VIPs ਜਿਹੜੇ ਆ ਉਹ ਵੀ ਆ ਰਹੇ ਆ, ਡਿਪਟੀ ਕਮਿਸ਼ਨਰ ਜਿਹੜੇ ਆ ਉਹ ਵੀ ਇੱਥੇ ਪਹੁੰਚ ਰਹੇ ਆ। ਮੀਡੀਆ ਨੂੰ ਇਸ ਤੋਂ ਅੱਗੇ ਜਾਣ ਦੀ ਆਗਿਆ ਜਿਹੜੀ ਆ ਉਹ ਨਹੀਂ ਹੈਗੀ ਤੇ
ਇੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਨੰਬਰ ਦੀਆਂ ਇਹ ਗੱਡੀਆਂ ਜਿਹੜੀਆਂ ਆ ਇੱਥੇ ਆ ਚੁੱਕੀਆਂ ਨੇ। ਰੌਣਕਾਂ ਜਿਹੜੀਆਂ ਆ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਦੇਖ ਸਕਦੇ ਹੋ। CCTV ਕੈਮਰੇ ਜਿਹੜੇ ਆ ਇਸ ਵੈਨ ਦੇ ਉੱਤੇ ਨਜ਼ਰ ਆ ਰਹੇ ਆ ਲੱਗੇ ਹੋਏ, ਜਿਹਦੇ ਨਾਲ ਸਾਰੇ ਆਲੇ ਦੁਆਲੇ ਦੀ ਜਿਹੜੀ ਹਰਕਤ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਕਿ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਨਾ ਵਾਪਰੇ। ਸੋ ਸਾਰੀ ਜਿਹੜੀ ਮੀਡੀਆ ਉਹ ਇਸੇ ਹੀ ਪੁਆਇੰਟ ਦੇ ਉੱਤੇ ਖਲੋ ਕੇ ਇਸ ਕੋਰੀਡੋਰ ਦੀ ਜਿਹੜੀ ਕਵਰੇਜ ਆ ਉਹ ਕਰ ਰਹੀ ਆ। ਤੇ ਲੰਬਾ ਕਾਫਲਾ ਗੱਡੀਆਂ ਦਾ ਦੂਸਰੀ ਸਾਈਡ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਨਜ਼ਰ ਆ ਰਿਹਾ ਆ। ਸਮੁੱਚੇ ਪੰਜਾਬ 'ਚੋਂ ਜਿੱਥੇ ਸੰਗਤਾਂ ਪਹੁੰਚਣੀਆਂ ਨੇ ਇਸ ਕੋਰੀਡੋਰ ਦੀ ਓਪਨਿੰਗ ਦੇ ਮੌਕੇ ਦੇ ਉੱਤੇ, ਉੱਥੇ ਹੀ ਲੀਡਰ ਸਾਹਿਬਾਨ ਜਿਹੜੇ ਆ ਉਹ ਵੀ ਪਹੁੰਚ ਰਹੇ ਆ। ਸੋ ਵੱਖ-ਵੱਖ ਮੰਤਰੀ ਸਾਹਿਬਾਨ ਜਿਹੜੇ ਆ ਉਹ ਵੀ ਪਹੁੰਚ ਰਹੇ ਆ। ਸੋ ਤੁਹਾਨੂੰ ਦਿਖਾਉਂਦੇ ਆ ਕਿ ਕਰਤਾਰਪੁਰ ਸਾਹਿਬ। ਸੋ ਬਿਲਕੁਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਤੋਂ ਪਹਿਲਾਂ ਜਿਵੇਂ ਰਿਹਰਸਲ ਹੁੰਦੀ ਆ ਪਹਿਲਾਂ ਕਿ ਕਿਵੇਂ ਇੱਥੇ VIPs ਨੇ ਪਹੁੰਚਣਾ, ਉਹਦੀ ਰਿਹਰਸਲ ਦਾ ਇੱਕ ਨਮੂਨਾ ਜਿਹੜਾ ਤੁਹਾਨੂੰ ਦਿਖਾਇਆ ਹੈ। ਗੱਡੀ ਵੀ ਤੁਸੀਂ ਦੇਖ ਸਕਦੇ ਹੋ ਜਿਸ ਦੇ ਉੱਤੇ ਜੈਮਰ ਦਾ ਸਾਰਾ ਸਿਸਟਮ ਹੁੰਦਾ ਆ। ਜਿਹੜੀ ਗੱਡੀ ਜਿਹੜੀ ਆ ਉਹ ਇੰਟਰਨੈਟ ਦਾ ਸਾਰਾ ਨੈਟਵਰਕ ਵੀ ਜਿਹੜਾ ਬਲੌਕ ਕਰ ਦਿੰਦੀ ਆ, ਉਹ ਗੱਡੀ ਇਸ ਵੇਲੇ ਜਿਹੜੀ ਆ ਇੱਥੇ ਖੜੀ ਆ। ਤੇ ਕੁਝ ਹੋਰ ਗੱਡੀਆਂ ਜਿਹੜੀਆਂ ਆ ਉਹ ਸਾਹਮਣੇ ਅੱਗੇ ਵੀ ਜਿਹੜੀਆਂ ਆ ਦੂਰ ਤੱਕ ਨਜ਼ਰ ਆ ਰਹੀਆਂ ਨੇ। ਇੱਕ ਰਿਹਰਸਲ ਜਿਹੜੀ ਆ ਉਹ ਕੀਤੀ ਗਈ ਸੀਗੀ ਕਿ ਕਿਵੇਂ ਜਿਹੜੀ ਐਂਟਰੀ ਆ ਉਹ ਪ੍ਰਧਾਨ ਮੰਤਰੀ ਦੀ ਹੋਣੀ ਆ। ਸੋ ਗੱਡੀਆਂ ਬਾਕੀ ਜਿਹੜੀਆਂ ਪਿੱਛੇ ਖਿਲਾਰ ਦਿੱਤੀਆਂ ਗਈਆਂ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਰਿਹਰਸਲ ਦਾ ਰੂਪ ਜਿਹੜਾ ਸੀਗਾ ਉਹ ਤੁਸੀਂ ਦੇਖਿਆ ਕਿ ਕਿਵੇਂ ਜਿਹੜਾ ਆ ਉਹ ਇੱਥੇ ਕੀਤਾ ਗਿਆ। ਸਾਰੇ ਪ੍ਰਬੰਧ ਜਿਹੜੇ ਆ ਉਹ ਕਿਵੇਂ ਦੇ ਆ, ਉਹਨਾਂ ਨੂੰ ਚੈੱਕ ਕਰਨ ਵਾਸਤੇ ਕਿਵੇਂ ਸਿਕਿਉਰਿਟੀ ਆ ਜਾਂ ਕੀ ਕੁਛ ਹੈ ਸਾਰਾ, ਉਹ ਸਾਰੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ। ਸੋ ਉੱਥੇ ਡਿਊਟੀਆਂ ਜਿਹੜੀਆਂ ਉਹ ਵੀ ਸਮਝਾਈਆਂ ਜਾ ਰਹੀਆਂ ਨੇ, ਗੱਲਬਾਤ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਇਹ ਇੱਕ ਰਿਹਰਸਲ ਦਾ ਜਿਹੜਾ ਰੂਪ ਸੀਗਾ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਆਉਣਾ ਆ, ਉਹਨਾਂ ਦੀ ਟੀਮ ਨੇ ਵੀ ਇਹ ਰਿਹਰਸਲ ਜਿਹੜੀ ਆ ਉਹ ਕੀਤੀ, ਚੈੱਕ ਕੀਤਾ ਕਿ ਕਿਵੇਂ ਇੱਥੇ ਐਂਟਰੀ ਹੋਣੀ ਆ। ਤੇ ਜਿਹੜੀ ਸੈਂਟਰ ਗੌਰਮੈਂਟ ਤੁਸੀਂ ਗੱਡੀਆਂ ਜਿਹੜੀਆਂ ਉਹਨਾਂ ਦੇ ਨੰਬਰ ਵੀ ਦੇਖ ਸਕਦੇ ਜੇ, ਸ਼ੇਰ ਦੇ ਨਿਸ਼ਾਨ ਵੀ ਜਿਹੜੇ ਆ ਗੱਡੀਆਂ ਦੇ ਸਾਹਮਣੇ ਜਿਹੜੇ ਆ ਉਹ ਦੇਖ ਸਕਦੇ, ਜਿਹੜੀਆਂ ਸਰਕਾਰੀ ਗੱਡੀਆਂ ਨੇ। ਸੋ ਇਹਨਾਂ ਸਾਰੀਆਂ ਜਿਹੜੀਆਂ ਗੱਡੀਆਂ ਇੱਕ ਰਿਹਰਸਲ ਦੇ ਰੂਪ ਦੇ ਵਿੱਚ ਪਹੁੰਚੀਆਂ। ਸੋ ਦਿੱਲੀ ਦੇ ਨੰਬਰ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਆ ਉਹ ਇਹ ਗੱਡੀ ਜਿਹੜੀ ਆ ਉਹ ਨਜ਼ਰ ਆ ਰਹੀ ਆ ਰਿਹਰਸਲ ਦੇ ਵਿੱਚ। ਇਹ ਗੱਡੀਆਂ ਜਿਹੜੀਆਂ PM ਦੀ ਗੱਡੀ ਜਿਹੜੀ ਆ ਸਾਹਮਣੇ ਰੇਂਜ ਰੋਵਰ ਗੱਡੀ ਜਿਹੜੀ ਆ ਉਹ ਜਾ ਰਹੀ ਆ, ਜਿਹੜੀ ਕਿ ਕਿਵੇਂ ਐਂਟਰੀ ਹੋਣੀ ਆ। ਔਰ ਰਿਹਰਸਲ ਜਿਹੜੀ ਆ ਉਹ ਚੱਲ ਰਹੀ ਆ ਬਿਲਕੁਲ ਇੱਥੇ। ਤੇ ਇਹ ਗੱਡੀਆਂ ਜਿਹੜੀਆਂ ਆ ਇਹ ਸਾਰੀਆਂ ਇੱਥੋਂ ਲੰਘ ਕੇ ਜਾ ਰਹੀਆਂ। ਉਹਨਾਂ ਦੇ ਨਾਲ ਜਿਹੜੇ ਹੋਰ ਅਧਿਕਾਰੀ ਜਾਣੇ, ਉਹਨਾਂ ਨੇ ਲੈਂਡ ਕਰੂਜ਼ਰ, ਰੇਂਜ ਰੋਵਰ ਤੇ ਕੁਝ ਇਨੋਵਾ ਗੱਡੀਆਂ ਜਿਹੜੀਆਂ ਆ ਉਹ ਲੰਘ ਕੇ ਗਈਆਂ ਆ। ਇਹ ਗੱਡੀ ਜਿਹੜੀ ਆ CM ਦੀ ਗੱਡੀ ਜਿਹੜੀ ਆ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਇਸ ਗੱਡੀ ਦੇ ਵਿੱਚ ਜਾਣਗੇ। ਇਹ ਸਮੁੱਚਾ ਜਿਹੜਾ ਰਿਹਰਸਲ ਜਿਹੜੀ ਆ ਉਹ ਦਿਖਾਈ ਗਈ ਆ ਕਿ ਕਿਵੇਂ ਉਹਨਾਂ ਨੇ ਇੱਥੇ ਐਂਟਰ ਹੋਣਾ ਆ, ਕਿਵੇਂ ਘੁੰਮ ਕੇ ਇਸ ਚੌਂਕ ਤੋਂ ਜਿਹੜਾ ਆ ਉਹ ਅੰਦਰ ਨੂੰ ਐਂਟਰ ਹੋਣਾ ਆ। ਐਵੇਂ ਗੱਡੀਆਂ ਇੱਕ ਰਿਹਰਸਲ ਦਾ ਪੂਰਾ ਰੂਪ ਜਿਹੜਾ ਆ ਉਹ ਦਿਖਾਇਆ ਗਿਆ ਆ, ਉਹ ਦੱਸਿਆ ਗਿਆ ਆ ਕਿ ਕਿਵੇਂ ਜਿਹੜਾ ਆ ਉਹ ਸਾਰਾ ਜਿਹੜਾ ਰਿਹਰਸਲ ਹੋਈ ਆ ਕਿ ਕਿਵੇਂ ਇੱਥੋਂ CM ਤੇ PM ਦੋਨੋਂ ਇਕੱਠੇ ਹੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਬਾਕੀ MLAs ਦਾ ਕਾਫਲਾ ਜਿਹੜਾ ਆ ਉਹ ਕਿਵੇਂ ਇਸ ਰਸਤੇ ਜਾਏਗਾ, ਕਿਉਂਕਿ ਕੱਲਾ ਉੱਥੋਂ ਤੱਕ ਜਾਣਾ ਹੀ ਨਹੀਂਗਾ। ਉੱਥੋਂ ਅੱਗੇ ਇਹਨਾਂ ਨੇ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਵੀ 5000 ਦਾ ਜਿਹੜਾ ਜਥਾ ਆ ਉਹ ਕੱਲ੍ਹ ਜਾ ਰਿਹਾ ਆ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ। ਸੋ ਇੱਕ PM ਦੀ ਗੱਡੀ SSG ਜਿਹੜੀ ਗੱਡੀ ਆ, ਬੁਲਟ ਪ੍ਰੂਫ ਗੱਡੀ ਆ, ਉਹ ਜਾ ਰਹੀ ਆ। ਤੇ ਕਿਵੇਂ ਜਿਹੜਾ ਕਾਫਲਾ ਸਾਰਾ ਉਹ ਲੰਘਦਾ ਹੋਇਆ ਇੱਥੋਂ ਨਜ਼ਰ ਆ ਰਿਹਾ। ਮੈਨੂੰ ਨਾਲ ਹੀ ਇਹ ਪੁਲਿਸ ਅਧਿਕਾਰੀ ਦੱਸਦੇ ਪਏ ਨੇ ਕਿ ਕਿਹੜੀ ਗੱਡੀ ਲੰਘ ਰਹੀ ਆ, ਕਿੱਦਾਂ ਰਿਹਰਸਲ ਜਿਹੜੀ ਆ ਉਹ ਚੱਲ ਰਹੀ ਆ ਤੇ ਕੀ ਜਿਹੜਾ ਆ ਉਹ ਇੱਥੇ ਹੋਣਾ ਆ ਤੇ ਕਿਵੇਂ ਇਹ ਗੱਡੀਆਂ ਜਿਹੜੀਆਂ ਆ ਉਹ ਕ੍ਰਾਸ ਕਰਨੀਆਂ। ਪੂਰੀ ਤੇਜ਼ੀ ਨਾਲ ਕਾਫਲਾ ਜਿਹੜਾ ਆ ਉਹ ਲੰਘਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਕਾਫਲਾ ਜਿਹੜਾ ਆ ਪੂਰੀ ਤੇਜ਼ੀ ਦੇ ਨਾਲ ਕਰਤਾਰਪੁਰ ਸਾਹਿਬ ਕੋਰੀਡੋਰ ਵਾਲੇ ਪਾਸੇ ਨੂੰ ਜਿਹੜਾ ਜਾਂਦਾ ਹੋਇਆ ਨਜ਼ਰ ਆ ਰਿਹਾ ਆ। ਰਿਹਰਸਲ ਆ ਇਹ ਕੱਲ੍ਹ ਇਵੇਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ
ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਇਸ ਕੋਰੀਡੋਰ ਦੇ ਅੰਦਰ ਐਂਟਰ ਕਰਨਗੇ, ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਵਿੱਚ ਐਂਟਰ ਕਰਨਗੇ। ਜਿਹੜਾ ਕਿ ਉੱਪਰ ਲਿਖਿਆ ਵੀ ਹੋਇਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਇੱਧਰੋਂ ਜਦੋਂ ਗੱਡੀਆਂ ਲੰਘਾਈਆਂ ਗਈਆਂ, ਦੂਸਰੀ ਤਰਫ ਤੋਂ ਟ੍ਰੈਫਿਕ ਬਲੌਕ ਕਰ ਦਿੱਤੀ ਗਈ ਸੀਗੀ। ਉਹ ਸਾਰੀ ਜਿਹੜੀ ਟ੍ਰੈਫਿਕ ਆ ਉਹ ਹੁਣ ਜਿਹੜੀ ਆ ਉਹ ਲੰਘਾਈ ਜਾ ਰਹੀ ਆ, ਅੱਗੇ ਭੇਜੀ ਜਾ ਰਹੀ ਆ। ਸੋ ਸਾਰਾ ਹੀ ਇਹ ਕਾਫਲਾ ਜਿਹੜਾ ਆ ਉਹ ਇੱਥੋਂ ਨਿਕਲ ਚੁੱਕਾ ਆ। ਸੋ ਅਸੀਂ ਜਿੱਥੇ ਖੜੇ ਆ ਬਿਲਕੁਲ ਰਸਤਾ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਜਾਂਦਾ ਤੇ ਦੂਸਰੇ ਪਾਸੇ ਟੈਂਟ ਸਿਟੀ ਤੇ ਇੱਕ ਵਾਰ ਘੁੰਮ ਕੇ ਮੈਂ ਚਾਹੂੰਗਾ ਕੈਮਰਾਮੈਨ ਨੂੰ ਇੱਥੋਂ ਦੂਰੋਂ ਇੱਕ ਦ੍ਰਿਸ਼ ਜਿਹੜਾ ਆ ਉਹ ਵੀ ਦਿਖਾ ਦਿੱਤਾ ਜਾਵੇ। ਕੋਰੀਡੋਰ ਦਾ ਇੱਕ ਖੂਬਸੂਰਤ ਦ੍ਰਿਸ਼ ਜਿਹੜਾ ਆ ਉਹ ਰਸਤੇ ਦਾ, ਤੇ ਇਸ ਦੇ ਵਿੱਚੋਂ ਦੀ ਭਾਰਤ ਦਾ ਝੰਡਾ ਜਿਹੜਾ ਆ ਉਹ ਤਿਰੰਗਾ ਝੰਡਾ ਜਿਹੜਾ ਆ ਉਹ ਵੀ ਨਜ਼ਰ ਜਿਹੜਾ ਆ ਉਹ ਆ ਰਿਹਾ ਆ। ਤੇ ਤੁਸੀਂ ਦੇਖ ਸਕਦੇ ਹੋ ਇਸ ਤੋਂ ਦੂਸਰੇ ਪਾਸੇ ਪਾਕਿਸਤਾਨ ਦਾ ਝੰਡਾ ਜਿਹੜਾ ਆ ਉਹ ਨਜ਼ਰ ਆ ਰਿਹਾ। ਸੋ ਇਸ ਵੇਲੇ ਤਿਆਰੀਆਂ ਜਿਹੜੀਆਂ ਫੁੱਲ ਨੇ, ਹੁਣੇ ਹੀ ਰਿਹਰਸਲ ਜਿਹੜੀ ਆ ਉਹ ਹੋ ਕੇ ਹਟੀ ਆ ਤੇ ਸੰਗਤਾਂ ਜਿਹੜੀਆਂ ਆ ਉਹ ਵੀ ਇੱਥੇ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਜੋ ਕਿ ਦੂਸਰੇ ਪਾਸੇ ਸੜਕ ਦੇ ਜਿਹੜਾ ਆ ਉਹ ਕੁਝ ਲੋਕ ਜਿਹੜੇ ਆ ਉਹ ਕ੍ਰਾਸ ਕਰਕੇ ਆ ਰਹੇ ਨੇ ਤੇ ਇੱਧਰ ਜਿਹੜਾ ਵਾ ਉਹ ਪੂਰੇ ਪ੍ਰਬੰਧ ਜਿਹੜੇ ਤੁਸੀਂ ਦੇਖ ਸਕਦੇ ਜੇ ਕਿ ਕਿਵੇਂ ਦੇ ਆ। ਉਹ ਵੀ ਵੈਨਸ ਜਿਹੜੀਆਂ ਵੱਖ-ਵੱਖ ਟੀਵੀ ਚੈਨਲ ਨੇ ਇੱਥੇ ਲਗਾਈਆਂ, ਕਿਉਂਕਿ ਸਿਰਫ ਡੀਡੀ ਨਿਊਜ਼ ਤੇ ANI ਜਿਹੜਾ ਸਰਕਾਰੀ ਏਜੰਸੀ ਆ ਉਹਨਾਂ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਇੱਥੇ ਕਵਰੇਜ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਕਿੱਥੋਂ ਆਏ ਤੁਸੀਂ ਕਿ ਇੱਥੋਂ ਲੋਕਲ ਜੀ? ਅਸੀਂ ਲੋਕਲ ਹਾਂ ਜੀ, 10 ਕਿਲੋਮੀਟਰ ਤੋਂ ਆਏ ਹਾਂ ਕਲਾਨੌਰ ਦੇ ਲਾਗੇ। ਅੱਛਾ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ ਵਾ? ਲਾਂਘਾ ਕੱਲ ਨੂੰ ਖੁੱਲਣ ਜਾ ਰਿਹਾ ਵਾ, ਤੁਸੀਂ ਤੇ ਇੱਥੋਂ ਕੱਚੇ ਰਸਤੇ ਵੀ ਜਿਹੜਾ ਆ ਉਹ ਆ ਕੇ ਪਹਿਲਾਂ ਵੀ ਦਰਸ਼ਨ ਕਰਕੇ ਜਾਂਦੇ ਰਹੋਗੇ, ਤੇ ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ? ਬਹੁਤ ਵਾਰੀ ਪਹਿਲਾਂ ਆਉਂਦੇ ਰਹੇ ਹਾਂ, ਲੇਕਿਨ ਇਹ ਤੇ ਇੱਕ ਸੁਪਨਾ ਹੀ ਦੇਖ ਰਹੇ ਹਾਂ, ਜਿਸ ਤਰ੍ਹਾਂ ਸੁਪਨਾ ਲੱਗ ਰਿਹਾ। ਬਾਬੇ ਨਾਨਕ ਦੀ, ਮਹਾਰਾਜ ਦੀ ਬਹੁਤ ਕਿਰਪਾ ਹੋਈ ਹੈ। ਜਿਹੜਾ ਵੇਖੋ ਮਤਲਬ ਕੁਝ ਦਿਨਾਂ ਦੇ ਵਿੱਚ ਹੀ ਇੰਨੀ ਵੱਡੀ ਤਿਆਰੀ ਜਿਹੜੀ ਹੋਈ ਆ, ਸੁਪਨਾ ਹੀ ਲੱਗ ਰਿਹਾ। ਇੱਕ ਗੁਰੂ ਸਾਹਿਬ ਦੀ ਕਿਰਪਾ ਹੀ ਹੈ। ਡੇਰਾ ਬਾਬਾ ਨਾਨਕ ਇੱਥੋਂ ਇਹਨਾਂ ਸੜਕਾਂ ਤੋਂ ਐਵੇਂ ਲੱਗਦਾ ਕਿ ਬਹੁਤ ਵੱਡਾ ਸ਼ਹਿਰ ਹੈ। ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪਛੜਿਆ ਹੋਇਆ ਏਰੀਆ ਆ। ਪਛੜਿਆ, ਬਿਲਕੁਲ ਪਛੜਿਆ ਹੋਇਆ। ਡੇਰਾ ਬਾਬਾ ਨਾਨਕ ਨੂੰ ਕੋਈ ਜਾਣਦਾ ਨਹੀਂ ਸੀ, ਤੇ ਜੋ ਸਾਲ ਬਾਅਦ ਇੱਕ ਸੰਗ ਆਉਂਦਾ ਸੀ ਉਦੋਂ ਦੁਨੀਆ ਸੰਗਤ ਆਉਂਦੀ ਸੀ ਦਰਸ਼ਨ ਕਰਨ ਵਾਸਤੇ। ਹੁਣ ਤੇ ਮਹਾਰਾਜ ਦੀ ਕਿਰਪਾ ਹੋ ਗਈ ਹੈ ਬਹੁਤ ਵੱਡੀ, ਤੇ ਬਹੁਤ ਚੰਗਾ ਲੱਗ ਰਿਹਾ, ਬਹੁਤ ਕਿਰਪਾ ਹੋਈ ਹੈ ਜੀ। ਭਾਈ ਸਾਹਿਬ ਇੱਕ ਹੋਰ ਨੇ ਸਾਡੇ ਨਾਲ, ਉਹਨਾਂ ਨੂੰ ਵੀ ਗੱਲ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣਾ ਚਾਹੋਗੇ ਭਾਈ ਸਾਹਿਬ ਜੀ, ਕਿਵੇਂ ਦੀ ਉਤਸੁਕਤਾ ਆ? ਵੱਡੇ ਸਮਾਗਮ ਵੀ ਹੋਣ ਜਾ ਰਹੇ ਆ ਤੇ ਖੁਸ਼ੀ ਦੀ ਗੱਲ ਆ, ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ ਰਿਹਾ ਤੇ ਗੁਰੂ ਨਾਨਕ ਸਾਹਿਬ ਦਾ 550 ਸਾਲਾ ਵੀ ਮਨਾਇਆ ਜਾ ਰਿਹਾ। ਬਿਲਕੁਲ ਜੀ, ਬੜੀ ਖੁਸ਼ੀ ਵਾਲੀ ਗੱਲ ਆ। ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਆ ਤੇ 550 ਸਾਲਾ ਸਿੱਖ ਸੰਗਤਾਂ ਬੜੇ ਪਿਆਰ ਨਾਲ ਮਨਾ ਰਹੀਆਂ ਨੇ। ਤੇ ਡੇਰਾ ਬਾਬਾ ਨਾਨਕ ਦੀਆਂ ਜਿਹੜੀਆਂ ਲਾਗੇ ਦੀਆਂ ਇਲਾਕੇ ਦੀਆਂ ਸੰਗਤਾਂ ਨੇ, ਇਹਨਾਂ ਨੂੰ ਚਾਹੀਦਾ ਹੈ ਵੀ ਸਾਰੇ ਨਾਲ ਸਾਥ ਦੇਣ ਪ੍ਰਸ਼ਾਸਨ ਦਾ, ਤੇ ਰਲ ਮਿਲ ਕੇ ਸਾਰੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣ ਜੀ। ਹਾਂਜੀ, ਬਿਲਕੁਲ ਬਹੁਤ ਖੁਸ਼ੀ ਆ ਜਿਹੜੀ ਸੰਗਤਾਂ ਦੇ ਵਿੱਚ, ਇਲਾਕੇ ਦੀਆਂ ਸੰਗਤਾਂ ਦੇ ਵਿੱਚ। ਕੱਲ ਨੂੰ ਪ੍ਰਧਾਨ ਮੰਤਰੀ ਵੀ ਆ ਰਹੇ ਆ, ਮੁੱਖ ਮੰਤਰੀ ਵੀ ਆ ਰਹੇ ਆ। ਹੁਣੇ ਸਿਕਿਉਰਿਟੀ ਤੁਹਾਡੇ ਆਉਣ ਤੋਂ ਪਹਿਲਾਂ ਇਹ ਗੱਡੀਆਂ ਦਾ ਕਾਫਲਾ ਜਿਹੜਾ ਆ ਉਹ ਇੱਕ ਰਿਹਰਸਲ ਦੇ ਤੌਰ ਦੇ ਉੱਤੇ ਲੰਘ ਕੇ ਗਿਆ ਆ। ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀ ਦੁਨੀਆ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈਆਂ ਦੇਣੀਆਂ ਚਾਹੋਗੇ? ਬਹੁਤ ਬਹੁਤ ਵਧਾਈਆਂ ਜੀ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹੋ ਆ ਕਿ ਸਾਰੇ ਆ ਕੇ ਦਰਸ਼ਨ ਕਰਨ ਗੁਰੂ ਮਹਾਰਾਜ ਦੇ। ਬਹੁਤ ਵਧੀਆ ਉਪਰਾਲਾ ਹੈ ਜੋ ਇਲਾਕੇ ਦੇ ਸਾਡੀਆਂ ਸੰਗਤਾਂ ਨੂੰ ਸਾਥ ਵੀ ਦੇਣਾ ਚਾਹੀਦਾ, ਔਰ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ ਔਰ ਇੰਡੀਆ ਸਰਕਾਰ ਨੇ ਵੀ ਇਹ ਜਿਹੜਾ, ਔਰ ਖ਼ਾਸ ਤੌਰ ਤੇ ਪਾਕਿਸਤਾਨ ਸਰਕਾਰ ਨੇ ਜਿਹੜਾ ਐਡਾ ਵੱਡਾ ਸਾਰੀ ਇਜਾਜ਼ਤ ਦੇ ਕੇ ਔਰ ਜਿਹੜਾ ਇੰਨਾ ਵੱਡਾ ਕੋਰੀਡੋਰ ਖੋਲ੍ਹਣ ਜਾ ਰਹੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਉਣਾ ਚਾਹੀਦਾ, ਦਰਸ਼ਨ ਕਰਨੇ ਚਾਹੀਦੇ ਆ। ਤੁਸੀਂ ਪ੍ਰੋਗਰਾਮ ਬਣਾਇਆ ਹੁਣ ਜਾਣ ਦਾ, ਬਾਅਦ ਦੇ ਵਿੱਚ ਕੱਲ ਤਾਂ VIPs ਦਾ ਕਾਫਲਾ ਜਾਏਗਾ, ਉਸ ਤੋਂ ਬਾਅਦ ਚ ਦਰਸ਼ਨ ਜ਼ਰੂਰ। ਅਸੀਂ ਕੱਲ ਵੀ ਆਏ ਸੀ ਤੇ ਅੱਜ ਦੂਸਰੀ ਵਾਰੀ ਅਸੀਂ ਆਏ ਆ। ਅੱਜ ਗੱਡੀ ਨਹੀਂ ਆਉਣ ਦਿੱਤੀ ਉਹਨਾਂ ਨੇ, ਥੋੜੀ ਪਿੱਛੇ ਗੱਡੀ ਖੜੀ ਹੋ ਗਈ ਆ। ਅਸੀਂ ਪਿੱਛੇ ਕੱਲ ਵੀ ਦਰਸ਼ਨ ਕਰਕੇ ਗਏ ਸੀ, ਔਰ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਪਰਿਵਾਰ ਦੇ ਨਾਲ ਵੀ ਜ਼ਰੂਰ ਦਰਸ਼ਨ ਕਰਾਂਗੇ। ਸਾਰੇ ਬੱਚਿਆਂ ਨੂੰ ਲੈ ਕੇ ਆਵਾਂਗੇ ਨਾਲ। ਬਿਲਕੁਲ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਠੀਕ ਠਾਕ। ਖੁਸ਼ੀ ਕਿੰਨੀ ਕੁ ਹੋ ਰਹੀ ਆ? ਤੇ ਜਾਣਾ ਹੁਣ ਕਰਤਾਰਪੁਰ ਸਾਹਿਬ ਮੱਥਾ? ਹਾਂਜੀ ਜਾਵਾਂਗੇ ਜ਼ਰੂਰ ਜੀ। ਸੋ ਬਿਲਕੁਲ ਖੁਸ਼ੀਆਂ ਜਿਹੜੀਆਂ ਆ ਉਹ ਕੱਲੀਆਂ ਇੱਥੇ ਨਹੀਂ, ਸਮੁੱਚੀ ਦੁਨੀਆ ਦੇ ਵਿੱਚ ਵਸਦੀਆਂ ਸੰਗਤਾਂ ਜਿਹੜੀਆਂ ਉਹਨਾਂ ਦੇ ਵਿੱਚ ਖੁਸ਼ੀਆਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ। ਸੋ ਇੱਥੇ ਕੱਲ ਨੂੰ ਪ੍ਰਧਾਨ ਮੰਤਰੀ ਨੇ ਤੇ ਮੁੱਖ ਮੰਤਰੀ ਨੇ ਵੀ ਆਉਣਾ। ਸੋ ਸਮੁੱਚਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਆ। ਪੁਲਿਸ ਜਿਹੜੀ ਆ ਉਹ, ਮੇਰੀ ਹੁਣੇ ਗੱਲ ਹੋ ਰਹੀ ਸੀ ਪੁਲਿਸ ਅਧਿਕਾਰੀਆਂ ਨਾਲ, ਸਾਰੇ ਪੰਜਾਬ ਦੀ ਪੁਲਿਸ ਜਿਹੜਾ ਬਾਬਾ ਨਾਨਕ ਦੇ ਵਿੱਚ ਆ ਇਸ ਵੇਲੇ ਲੱਗੀ ਹੋਈ, ਕਿਉਂਕਿ PM ਤੇ CM ਦੀ ਸਿਕਿਉਰਿਟੀ ਵਾਸਤੇ ਸਮੁੱਚੇ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ। ਸੋ ਤੁਸੀਂ ਦੇਖ ਸਕਦੇ ਜੇ ਕਿ ਸਾਰਾ ਪ੍ਰਬੰਧ ਜਿਹੜਾ ਆ ਬਹੁਤ ਹੀ ਅੱਛਾ। ਸੋ ਬਿਲਕੁਲ ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੀ ਉਹ ਧਰਤੀ ਜਿੱਥੇ ਗੁਰੂ ਨਾਨਕ ਦੇਵ ਜੀ
ਜਿਹੜੇ ਆ ਉਹ ਕਰਤਾਰਪੁਰ ਸਾਹਿਬ ਖੇਤੀ ਕੀਤੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਸਿਧਾਂਤ ਜਿਹੜਾ ਆ ਉਹ ਮਨੁੱਖਤਾ ਨੂੰ ਦਿੱਤਾ। ਤੇ ਇਸ ਦੇ ਨਾਲ ਕਦੀ ਉਹ ਡੇਰਾ ਬਾਬਾ ਨਾਨਕ ਵੀ ਆਉਂਦੇ, ਇੱਥੇ ਵੀ ਰੁਕਦੇ, ਕਦੀ ਕਰਤਾਰਪੁਰ ਜਿਹੜਾ ਚਲੇ ਜਾਂਦੇ, ਉੱਥੇ ਰੁਕਦੇ, ਖੇਤੀ ਕਰਦੇ। ਸੋ ਸਾਰਾ ਕੁਝ ਜਿਹੜਾ ਤੁਹਾਨੂੰ ਦਿਖਾਇਆ। ਪਰ ਬਾਰਿਸ਼ ਨੇ ਥੋੜ੍ਹੀ ਜਿਹੀ ਖਰਾਬੀ ਜਿਹੜੀ ਆ ਉਹ ਜ਼ਰੂਰ ਕੀਤੀ ਆ। ਬਹੁਤ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਸੀ ਸੰਗਤਾਂ ਦੇ ਰਹਿਣ ਵਾਸਤੇ, ਪਰ ਫਿਰ ਵੀ ਸੰਗਤਾਂ ਜਿਹੜੀਆਂ ਆ ਉਹਨਾਂ ਦੇ ਵਿੱਚ ਸ਼ਰਧਾ ਘੱਟ ਨਹੀਂ ਹੋਈ। ਸ਼ਰਧਾ, ਸਤਿਕਾਰ, ਉਤਸ਼ਾਹ, ਭਰੋਸਾ, ਬੰਦਗੀ ਜਿਹੜੀ ਆ ਉਹ ਕਰਨ ਵਾਸਤੇ ਤੇ ਆਪਣੀ ਸ਼ਰਧਾ ਲੈ ਕੇ ਸਤਿਕਾਰ ਗੁਰੂ ਸਾਹਿਬ ਨੂੰ ਭੇਟ ਕਰਨ ਵਾਸਤੇ ਆ ਰਹੀਆਂ। ਇੱਕ ਵਾਰ ਫੇਰ ਦਿਖਾ ਦੇਵਾਂ ਕੋਰੀਡੋਰ ਦਾ ਉਹ ਰਸਤਾ ਜਿਹੜਾ ਸਿੱਧਾ ਕਰਤਾਰਪੁਰ ਸਾਹਿਬ ਨੂੰ ਜਾਏਗਾ। ਲਗਭਗ 8 ਕਿਲੋਮੀਟਰ ਦੀ ਦੂਰੀ ਕਰਤਾਰਪੁਰ ਸਾਹਿਬ ਦੀ ਤੇ 1 ਤੋਂ 1.5 ਕਿਲੋਮੀਟਰ ਦੀ ਦੂਰੀ ਉਹ ਨਵਾਂ ਬਣਿਆ ਲਾਂਘਾ ਜਿਹੜਾ ਕੋਰੀਡੋਰ, ਜਿੱਥੋਂ ਦੂਰਬੀਨ ਦੇ ਨਾਲ ਤੁਸੀਂ ਕਦੇ ਦਰਸ਼ਨ ਕਰਦੇ ਸੀਗੇ, ਹੁਣ ਜਿਹੜਾ ਸਿੱਧਾ ਪਾਕਿਸਤਾਨ ਜਾ ਕੇ ਦਰਸ਼ਨ ਕਰ ਸਕੋਗੇ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਹਰਿੰਦਰ ਸਿੰਘ ਗਿੱਲ, ਸਿੱਖ ਚੈਨਲ ਨਿਊਜ਼, ਡੇਰਾ ਬਾਬਾ ਨਾਨਕ ਗੁਰਦਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। My name's Bobby Singh and I'm the founder of Love Your Postcode. If you're looking for a free valuation on your home, go to loveyourpostcode.com. ਗਿੱਲ ਫੂਡ ਸੈਂਟਰ, ਤੁਹਾਡੀ ਵਨ ਸਟਾਪ ਸ਼ਾਪ, ਜਿੱਥੇ ਤੁਸੀਂ ਸਸਤੇ ਰੇਟਾਂ ਤੇ ਤੇਲ, ਘਿਓ, ਚਾਵਲ, ਦਾਲਾਂ, ਫਰੈਸ਼ ਸਬਜ਼ੀਆਂ ਤੇ ਸਭ ਘਰ ਦਾ ਰਾਸ਼ਨ ਲੈ ਸਕਦੇ ਹੋ। ਅੱਜ ਹੀ ਆਓ ਲੈਂਗਲੀ ਸਲਾਵ ਵਿਖੇ ਤੁਹਾਡੇ ਇੱਕੋ ਇੱਕ ਗਿੱਲ ਫੂਡ ਸੈਂਟਰ ਤੇ। ਲਾਈਟ ਕਰਾਫਟ 33 ਕੰਪਨੀ ਵੱਲੋਂ ਪੇਸ਼ ਹੈ ਤੁਹਾਡੇ ਘਰਾਂ ਵਿੱਚ ਲਿਵਿੰਗ ਰੂਮ ਤੇ ਬੈੱਡਰੂਮ ਤੇ ਹੋਰ ਘਰ ਦੀ ਸ਼ੋਭਾ ਵਧਾਉਣ ਲਈ ਘਰ ਬੈਠੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਲਿਮਟਿਡ ਐਡੀਸ਼ਨ ਅਤੇ ਹੋਰ ਮਨ ਨੂੰ ਮੋਹ ਲੈਣ ਵਾਲੀਆਂ ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਅੱਜ ਹੀ ਹੇਠ ਲਿਖੇ ਨੰਬਰ ਤੇ ਬੁੱਕ ਕਰਕੇ ਮੰਗਵਾ ਸਕਦੇ ਜੇ। ਇਸ ਦੀ ਪੇਮੈਂਟ ਕਾਰਡ ਰਾਹੀਂ ਵੀ ਕਰ ਸਕਦੇ ਜੇ। ਡਿਲੀਵਰੀ ਫ੍ਰੀ ਹੋਵੇਗੀ। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ ਤੇ ਅੱਡ ਕਰਕੇ ਧੰਨਵਾਦੀ ਬਣਾਓ ਜੀ। Distinctive by Design is an independent retailer for bespoke, affordable kitchens, bathrooms and bedroom furniture. We provide a professional one-to-one service with our experienced designers to help put your dreams into reality. We stock well-known brands such as Rational, Siemens, Neff, Catalano and many others. We offer a one-stop service from design to installation. No other contract is required. Call us today and make your dreams come true. Concrete Singh, how may I help you today? मैं साइट तो गल कर रहा कंक्रीट एंड क्रीट दा ट्रक चाहिए ASAP। ਸਾਊਥ ਹਾਲ ਦੇ ਦਿਲ ਵਿੱਚ ਪਾਰਕ ਐਵੇਨਿਊ ਗੁਰਦੁਆਰੇ ਦੇ ਸਾਹਮਣੇ ਮੋਰ ਫੂਡਸ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਨੇ। ਮੋਰ ਫੂਡਸ, ਜਿੱਥੇ ਆਟਾ, ਦਾਲ, ਚਾਵਲ, ਫਲ, ਸਬਜ਼ੀਆਂ, ਘਿਓ, ਤੇਲ, ਪਨੀਰ, 25,000 ਤੋਂ ਵੀ ਜ਼ਿਆਦਾ ਅਲੱਗ-ਅਲੱਗ ਪ੍ਰੋਡਕਟਸ। ਮੋਰ ਫੂਡਸ, ਮੋਰ ਡਿਸਕਾਊਂਟ ਐਟ 100 ਸਾਊਥ ਰੋਡ, ਸਾਊਥ ਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 550ਵਾਂ ਪ੍ਰਕਾਸ਼ ਪੁਰਬ ਗੁਰਦੁਆਰਾ ਡੈਨਕਨ ਪ੍ਰਬੰਧਕ ਕਮੇਟੀ ਅਤੇ ਸਵਿਸ ਸਾਧ ਸੰਗਤ ਵੱਲੋਂ 17 ਨਵੰਬਰ 2019 ਦਿਨ ਐਤਵਾਰ ਨੂੰ ਬੜੀ ਸ਼ਾਨੋ ਸ਼ੌਕਤ ਨਾਲ ਧੂਮਧਾਮ ਅਤੇ ਨਿਮਰਤਾ ਸਹਿਤ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਐਤਵਾਰ ਸਵੇਰੇ 10:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਏਗੀ। ਉਪਰੰਤ ਕੀਰਤਨ ਦੀਵਾਨ ਸਜਣਗੇ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ। ਪਰਿਵਾਰਾਂ ਸਹਿਤ ਬੱਚਿਆਂ ਨੂੰ ਵੀ ਲੈ ਕੇ ਗੁਰਦੁਆਰਾ ਸਾਹਿਬ ਪਹੁੰਚੋ। ਇਸ ਸਾਰੇ ਪ੍ਰੋਗਰਾਮ ਨੂੰ ਸਿੱਖ ਚੈਨਲ ਵੱਲੋਂ ਕਵਰ ਕੀਤਾ ਜਾਏਗਾ। ਆਪ ਸਰਬਤ ਸੰਗਤਾਂ ਨੂੰ ਫੇਰ ਦਾਸ ਦੇ ਰਾਗੀ ਜਥੇ ਵੱਲੋਂ ਅਤੇ ਸਿੱਖ ਸੰਗਤਾਂ ਵੱਲੋਂ, ਸਵਿਸ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸਾਰਿਆਂ ਵੱਲੋਂ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ, ਵੱਧ ਚੜ੍ਹ ਕੇ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ ਦੇ ਮਹਾਵਾਕ ਅਨੁਸਾਰ
ਸਪੇਨ ਬਾਰਸਲੋਨਾ ਦੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਸਾਲਾ ਸ਼ਤਾਬਦੀ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਪਾਸ ਹਜ਼ੂਰੀ ਰਾਗੀ ਜਥੇ, ਢਾਡੀ ਜਥਾ ਅਤੇ ਕਥਾਵਾਚਕ ਪਹੁੰਚ ਰਹੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਪਰਿਵਾਰਾਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਪ੍ਰੋਗਰਾਮ ਦਾ ਵੇਰਵਾ 24 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸੈਂਟਰ ਕਮਰਸ਼ੀਅਲ ਲਾ ਫਾਰਗਾ ਬਾਰਸਲੋਨਾ। ਇਸ ਪ੍ਰੋਗਰਾਮ ਨੂੰ ਸਿੱਖ ਚੈਨਲ 'ਤੇ ਲਾਈਵ ਟੈਲੀਕਾਸਟ ਕੀਤਾ ਜਾਵੇਗਾ। ਸਮੂਹ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जाहर पीर जगत गुर बाबा, जाहर पीर जगत गुर बाबा। ਦੌਲਤ ਖਾਂ ਲੋਧੀ ਵੱਲੋਂ ਵਸਾਇਆ ਹੋਇਆ ਸ਼ਹਿਰ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਤੋਂ ਲਗਭਗ 25 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। गुर बाबा, जाहर पीर जगत गुर बाबा, जाहर पीर जगत गुर बाबा। ਸੁਲਤਾਨਪੁਰ ਲੋਧੀ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਵੱਲੋਂ ਵਰਤਾਏ ਹੋਏ ਕੌਤਕਾਂ ਨੂੰ ਦਰਸਾਉਂਦੇ ਹੋਏ ਗੁਰਧਾਮਾਂ ਦੀ ਯਾਤਰਾ ਆਪ ਜੀ ਨੂੰ ਕਰਵਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪ ਜੀ ਨੂੰ ਲੈ ਕੇ ਜਾ ਰਹੇ ਹਾਂ ਬੇਬੇ ਨਾਨਕੀ ਜੀ ਦੇ ਘਰ। गुर बाबा, जाहर पीर जगत गुर बाबा, पीर जगत गुर बाबा, जाहर पीर जगत गुर बाबा, जाहर पीर जगत गुर बाबा, जाहर पीर जगत गुर बाबा। ਬੇਬੇ ਨਾਨਕ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਦੇ ਵਸਨੀਕ ਭਾਈਆ ਜੈ ਰਾਮ ਜੀ ਦੇ ਨਾਲ ਹੋਇਆ। गंग बनारस हिंदुआ, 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 गंग बनारस। ਬੇਬੇ ਨਾਨਕੀ ਜੀ ਆਪਣੇ ਵੀਰ ਨਾਲ ਬਹੁਤ ਹੀ ਪਿਆਰ ਕਰਿਆ ਕਰਦੇ ਸਨ। ਕੁਝ ਸਮਾਂ ਬਤੀਤ ਕਰਨ ਤੋਂ ਬਾਅਦ ਆਪਣੇ ਵੀਰ ਬਾਬੇ ਨਾਨਕ ਨੂੰ ਆਪਣੇ ਕੋਲ ਸੁਲਤਾਨਪੁਰ ਲੋਧੀ ਬੁਲਾ ਲਿਆ। ਜਦੋਂ ਗੁਰੂ ਜੀ ਜਵਾਨ ਹੋਏ ਤਾਂ ਇਸੇ ਹੀ ਘਰ ਤੋਂ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਕੀਤਾ। ਇੱਥੇ ਹੀ ਗੁਰੂ ਜੀ ਨੂੰ ਫੁਲਕਾ ਤਿਆਰ ਕਰਕੇ ਯਾਦ ਕੀਤਾ ਸੀ ਅਤੇ ਗੁਰੂ ਜੀ ਨੇ ਉਸੇ ਵਕਤ ਆਣ ਕੇ ਬੇਬੇ ਜੀ ਨੂੰ ਦਰਸ਼ਨ ਦਿੱਤੇ ਅਤੇ ਫੁਲਕਾ ਛਕਿਆ। ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਸੁੰਦਰ ਅਜਾਇਬ ਘਰ ਵੀ ਹੈ, ਜਿਸ ਵਿੱਚ ਤਸਵੀਰਾਂ ਰਾਹੀਂ ਸੁਲਤਾਨਪੁਰ ਵਿੱਚ ਗੁਰੂ ਸਾਹਿਬ ਵੱਲੋਂ ਵਰਤਾਏ ਕੌਤਕਾਂ ਨੂੰ ਵਿਖਾਇਆ ਗਿਆ ਹੈ। जाहर पीर जगत गुर बाबा, जाहर पीर जगत गुर बाबा, जाहर पीर जगत गुर बाबा। ਇਸ ਸਥਾਨ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਵਾਲੇ ਸੰਗਤਾਂ ਦੇ ਸਹਿਯੋਗ ਨਾਲ ਬੜੇ ਪਿਆਰ ਨਾਲ ਕਰਵਾ ਰਹੇ ਹਨ।
ਬਾਬਾ ਜੀ ਨੇ ਇਸ ਗੁਰਦੁਆਰਾ ਸਾਹਿਬ ਨੂੰ ਪੁਰਾਤਨ ਰੂਪ ਰੇਖਾ ਨੂੰ ਦੇਖਦੇ ਹੋਏ ਹੂਬਹੂ ਉਸੇ ਤਰ੍ਹਾਂ ਹੀ ਤਿਆਰ ਕਰਵਾਇਆ ਹੈ, ਜਿਵੇਂ ਕਿ ਪੁਰਾਤਨ ਚੁਗਾਠਾਂ, ਦਰਵਾਜ਼ੇ, ਦੀਵੇ ਰੱਖਣ ਵਾਸਤੇ ਆਲੇ, ਭਗਤ ਵਚਨ ਹੋਏ ਆਇਆ, ਭਗਤ ਵਚਨ ਹੋਏ ਆਇਆ, ਭਗਤ ਵਚਨ ਹੋਏ ਆਇਆ, ਭਗਤ ਵਚਨ ਹੋਏ ਆਇਆ। ਬੇਬੇ ਜੀ ਦੇ ਘਰ ਦੇ ਅੰਦਰ ਇੱਕ ਖੂਹ ਵੀ ਹੈ, ਜਿਸ ਦੀ ਬਹੁਤ ਸੁਚੱਜੇ ਢੰਗ ਨਾਲ ਸਾਂਭ ਸੰਭਾਲ ਰੱਖੀ ਹੋਈ ਹੈ। ਸੰਗਤਾਂ ਇਸ ਤੋਂ ਜਲ ਛਕ ਕੇ ਆਪਣੇ ਆਪ ਨੂੰ ਵਡਭਾਗੇ ਸਮਝਦੀਆਂ ਹਨ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਭ ਸੰਗਤਾਂ ਆਪ ਅਤੇ ਆਪਣੇ ਬੱਚਿਆਂ ਨੂੰ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਵਾਓ ਜੀ। ਚਾਰ ਵਰਣ ਇੱਕ ਵਰਣ ਹੋਏ, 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 ਚਾਰ ਵਰਣ ਇੱਕ ਵਰਣ ਹੋਏ। ਸਾਧ ਸੰਗਤ ਮਿਲ ਹੋਏ ਕਰਾਬਾ, ਸਾਧ ਸੰਗਤ ਮਿਲ। ਆਓ ਹੁਣ ਆਪਾਂ ਗੁਰੂ ਸਾਹਿਬ ਜੀ ਦੇ ਉਸ ਘਰ ਵਿੱਚ ਚੱਲਦੇ ਹਾਂ, ਜਿੱਥੇ ਗੁਰੂ ਸਾਹਿਬ ਜੀ ਨੇ ਵਿਆਹ ਤੋਂ ਬਾਅਦ ਆਪਣੇ ਪਰਿਵਾਰ ਨਾਲ ਨਿਵਾਸ ਕੀਤਾ। ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ। ਜਦੋਂ ਗੁਰੂ ਸਾਹਿਬ ਜੀ 18 ਸਾਲ ਦੇ ਹੋਏ ਤਾਂ ਉਹਨਾਂ ਦਾ ਵਿਆਹ ਬਟਾਲਾ ਵਾਸੀ ਮੂਲ ਚੰਦ ਜੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਹੋਇਆ। ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ। ਆਪ ਜੀ ਦੇ ਘਰ ਵਿੱਚ ਦੋ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਦਾ ਅਵਤਾਰ ਹੋਇਆ। ਇਸ ਸਥਾਨ ਦੇ ਗੁਰਦੁਆਰਾ ਗੁਰੂ ਕਾ ਬਾਗ ਸੰਗਤਾਂ ਦੇ ਦਰਸ਼ਨਾਂ ਲਈ ਸੁਸ਼ੋਭਿਤ ਹੈ। ਚੰਦਨ ਵਾਸ ਵਣਾਸਪਤ, ਚੰਦਨ ਵਾਸ ਵਣਾਸਪਤ, ਚੰਦਨ ਵਾਸ ਵਣਾਸਪਤ, ਚੰਦਨ ਵਾਸ ਵਣਾਸਪਤ। ਅਵਲ ਦੋਮ ਨ ਸੇਮ ਖਰਾਬਾ। ਗੁਰਦੁਆਰਾ ਸਾਹਿਬ ਜੀ ਦੀ ਖੁਦਾਈ ਸਮੇਂ ਨੀਹਾਂ ਵਿੱਚੋਂ ਜੋ ਵਸਤਾਂ ਪ੍ਰਾਪਤ ਹੋਈਆਂ, ਜਿਵੇਂ ਕਿ ਟਕੇ, ਸਿੱਕੇ, ਦੀਵੇ, ਕੁੱਜੀ, ਘੜੇ, ਚੱਪਣੀ ਆਦਿ ਵਸਤਾਂ ਜੋ ਅੱਜ ਵੀ ਸੰਗਤਾਂ ਦੇ ਦਰਸ਼ਨਾਂ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹਨ। ਦਰਸ਼ਨ ਕਰੋ ਜੀ। ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ। ਇਸੇ ਸਥਾਨ ਤੋਂ ਗੁਰੂ ਸਾਹਿਬ ਜੀ ਮੋਦੀ ਖਾਨੇ ਗੁਰਦੁਆਰਾ ਹਰ ਸਾਹਿਬ ਜਾਇਆ ਕਰਦੇ ਸਨ। ਜਿੱਥੇ ਬਾਬਾ ਪੈਰ ਤਰੇ, ਪੂਜਾ ਆਸਣ ਥਾਪਨ ਸੋਆ। ਗੁਰਦੁਆਰਾ ਸ੍ਰੀ ਹਟ ਸਾਹਿਬ ਭਾਈਆ ਜੈ ਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਵਿੱਚ ਮੋਦੀ ਰਖਵਾਇਆ। ਜਿੱਥੇ ਬਾਬਾ ਪੈਰ ਤਰੇ। ਗੁਰੂ ਸਾਹਿਬ ਜੀ ਦੇ ਕੰਮ ਤੋਂ ਦੌਲਤ ਖਾਨ ਬਹੁਤ ਪ੍ਰਭਾਵਿਤ ਹੋਇਆ।
ਗੁਰੂ ਸਾਹਿਬ ਜੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਸਾਰਿਆਂ ਨੂੰ ਇੱਕੋ ਜਿਹਾ 13 ਤੋਲਦੇ। ਗਾਵਲੀ ਪੰਨੀ ਜਾਏ ਨ ਤੀਰਥ ਰੋਆ, ਸਿੰਘ ਬੁਕੇ ਮਿਰਗਾਵਲੀ ਪੰਨੀ ਜਾਏ ਨ ਤੀਰਥ ਰੋਆ, ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ। ਗੁਰੂ ਸਾਹਿਬ ਜੀ ਦੇ ਵੱਟੇ ਸ਼ੇਰ, ਅੱਧ ਸ਼ੇਰ, 2 ਸ਼ੇਰ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਦੇ ਦਰਸ਼ਨਾਂ ਲਈ ਸੁਸ਼ੋਭਿਤ ਹਨ। ਆਸਣ ਥਾਪਣ ਸੋਆ, ਸਿੰਘ ਬੁਕੇ ਮਿਰਗਾਵਲੀ ਪੰਨੀ ਜਾਏ ਨ ਤੀਰਥ ਰੋਆ। ਇਹਨਾਂ ਸਾਰੇ ਹੀ ਗੁਰਧਾਮਾਂ ਦੀ ਸੇਵਾ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ। ਜਦੋਂ ਮੋਦੀਖਾਨੇ ਵਿੱਚ ਗੁਰੂ ਸਾਹਿਬ ਜੀ ਦੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਹਿਸਾਬ ਦੇਣ ਲਈ ਕਿਹਾ। ਉਸ ਜਗ੍ਹਾ ਤੇ ਗੁਰਦੁਆਰਾ ਕੋਠੜੀ ਸਾਹਿਬ ਸੁਸ਼ੋਭਿਤ ਹੈ। ਥਾਪਣ ਸੋਆ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਹਿਸਾਬ ਦੀ ਜਾਂਚ ਪੜਤਾਲ ਕੀਤੀ ਤਾਂ ਇਹ ਪਾਇਆ ਗਿਆ ਕਿ ਹਕੂਮਤ ਖੁਦ ਗੁਰੂ ਸਾਹਿਬ ਜੀ ਦੇ 760 ਰੁਪਏ ਦੇਣਦਾਰ ਹੈ। ਗੁਰੂ ਸਾਹਿਬ ਜੀ ਨੇ ਇਹ ਰਕਮ ਲੈਣ ਤੋਂ ਇਨਕਾਰ ਕੀਤਾ ਅਤੇ ਗਰੀਬਾਂ ਵਿੱਚ ਵੰਡਣ ਲਈ ਕਿਹਾ। ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਜੋ ਕਰ ਸੂਰਜ ਨਿਕਲਿਆ ਜੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਤਾਰੇ ਛਪੇ ਅੰਧੇਰ ਪਲੋਆ, ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ। ਇੱਕ ਦਿਨ ਗੁਰੂ ਸਾਹਿਬ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ ਤਾਂ ਵੇਈ ਨਦੀ ਵਿੱਚ ਹੀ ਅਲੋਪ ਹੋ ਗਏ ਤਾਂ 3 ਦਿਨ ਬਾਅਦ ਪ੍ਰਗਟ ਹੋਏ। ਨਾਨਕ ਆਦਮ ਤੇ ਜੇ ਕੋਆ, ਸਿਧ ਆਸਣ ਸਭ ਜਗਤ ਦੇ। ਗੁਰੂ ਸਾਹਿਬ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਇਸੇ ਹੀ ਬੇਰੀ ਹੇਠਾਂ ਨਿਜ ਸਰੂਪ ਵਿੱਚ ਜੁੜਿਆ ਕਰਦੇ ਸਨ। ਕਰ ਕਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਸੋਆ, ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਸੋਆ, ਜਿੱਥੇ
ਗੁਰਦੁਆਰਾ ਸਾਹਿਬ ਜੀ ਦੇ ਸੱਜੇ ਹੱਥ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਬਹੁਤ ਸੁੰਦਰ ਦੀਵਾਨ ਹਾਲ ਉਸਾਰਿਆ ਗਿਆ ਹੈ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਥਮੀ ਸੱਚਾ ਟੋਆ। ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਵਾਸਤੇ ਬਹੁਤ ਸੁੰਦਰ ਕਮਰੇ ਬਣਾਏ ਗਏ ਹਨ। ਨੌ ਖੰਡ ਪ੍ਰਥਮੀ ਸੱਚਾ ਟੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਅਤੇ ਸੰਗਤਾਂ ਦੀ ਰਿਹਾਇਸ਼ ਵਾਸਤੇ ਬਹੁਤ ਹੀ ਸੁੰਦਰ ਸਰਾਂ ਦੀ ਉਸਾਰੀ ਬਾਬਾ ਜੀ ਵੱਲੋਂ ਕਰਵਾਈ ਗਈ ਹੈ। ਹਰ ਸਾਲ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪੂਜਾ ਆਸਣ ਥਾਪਨ ਸੋਆ। ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਨ ਸੋਆ। ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਨ ਸੋਆ। ਗੁਰਦੁਆਰਾ ਬੇਰ ਸਾਹਿਬ ਜੀ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਗੁਰਦੁਆਰਾ ਸੰਤ ਘਾਟ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਜਗਤ ਤਾਰਨ ਹਿਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਾਲੀ ਵੇਈ ਨਦੀ ਵਿੱਚ ਟੁੱਬੀ ਮਾਰਨ ਤੋਂ ਤੀਸਰੇ ਦਿਨ ਪ੍ਰਗਟ ਹੋਏ ਸਨ। ਇਸ ਜਗ੍ਹਾ ਤੇ ਮੂਲ ਮੰਤਰ ਦਾ ਉਚਾਰਨ ਕੀਤਾ। ਕਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ। ਸਤਨਾਮ ਕਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ। ਸਤਨਾਮ ਇਸ ਸਥਾਨ ਤੇ ਹੀ ਸਤਿਗੁਰੂ ਜੀ ਨੇ ਭਾਈ ਫਰੰਦਾ ਜੀ ਤੋਂ ਰਬਾਬ ਮੰਗਵਾਈ ਸੀ ਤੇ ਰੱਬੀ ਬਾਣੀ ਦਾ ਇਲਾਹੀ ਕੀਰਤਨ ਸ਼ੁਰੂ ਕੀਤਾ ਸੀ। ਇਹ ਗੁਰਦੁਆਰਾ ਹੱਟ ਸਾਹਿਬ ਤੋਂ ਥੋੜੀ ਦੂਰ ਹੀ ਲਹਿੰਦੇ ਪਾਸੇ ਸਥਿਤ ਹੈ। ਸੁਣੀ ਪੁਕਾਰ ਦਾਤਾਰ ਪ੍ਰਭੂ ਗੁਰੂ ਨਾਨਕ ਜਗ ਮਾਇ ਪਠਾਇਆ। ਗੁਰੂ ਨਾਨਕ ਜਗ ਮਾਇ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭੂ ਗੁਰੂ ਨਾਨਕ ਜਗ ਮਾਇ ਪਠਾਇਆ। ਇਸ ਗੁਰਦੁਆਰੇ ਦੀ ਸਮੁੱਚੀ ਇਮਾਰਤ ਪ੍ਰਦਰਸ਼ਨਾਂ ਚਾਰ ਦੀਵਾਰੀ ਤੇ ਸੁੰਦਰ ਗੋਬਿੰਦਾਂ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਦੇ 27 ਨਵੰਬਰ 1985 ਚ ਹਿੱਸੇ ਆਈ ਸੀ ਅਤੇ ਅੱਜ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਚੱਲ ਰਹੀ ਹੈ। ਸਤਨਾਮ ਪੜ ਮੰਤਰ ਸੁਣਾਇਆ। ਗੁਰਦੁਆਰਾ ਸ਼੍ਰੀ ਅੰਤਰਯਾਮਤਾ ਸਾਹਿਬ। ਸਤਨਾਮ ਕਲਯੁਗ ਬਾਬੇ ਤਾਰਿਆ
ਸਤਨਾਮ ਪੜ ਮੰਤਰ ਸੁਣਾਇਆ ਸਤਨਾਮ ਸਤਨਾਮ। ਜਦੋਂ ਮੁਸਲਮਾਨਾਂ ਨੇ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਜੇ ਤੁਸੀਂ ਸਾਰਿਆਂ ਦੇ ਸਾਂਝੇ ਗੁਰੂ ਹੋ ਤੇ ਸਾਡੇ ਨਾਲ ਚੱਲ ਕੇ ਸ਼ਾਹੀ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰੋ। ਗੁਰੂ ਸਾਹਿਬ ਜੀ ਕਹਿਣ ਲੱਗੇ ਠੀਕ ਹੈ, ਅਸੀਂ ਤੁਹਾਡੇ ਨਾਲ ਚੱਲ ਕੇ ਨਮਾਜ਼ ਅਦਾ ਕਰਾਂਗੇ। ਸਾਰੇ ਸ਼ਹਿਰ ਦੇ ਵਿੱਚ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਅੱਜ ਮੁਸਲਮਾਨ ਹੋ ਜਾਣਾ ਹੈ। ਸ਼ਾਹੀ ਮਸਜਿਦ ਦੇ ਵਿੱਚ ਪਹੁੰਚ ਕੇ ਨਮਾਜ਼ ਅਦਾ ਕਰਨ ਲੱਗੇ ਨੇ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ ਕਲ ਯੁਗ ਅੰਦਰ ਇੱਕ ਦਿਖਾਇਆ। ਗੁਰੂ ਨਾਨਕ ਸਾਹਿਬ ਜੀ ਜਦੋਂ ਨਮਾਜ਼ ਪੜ੍ਹਨ ਲੱਗੇ, ਨਵਾਬ ਅਤੇ ਕਾਜੀ ਨਮਾਜ਼ ਅਦਾ ਕਰ ਰਹੇ ਨੇ ਕੋਡੇ ਹੋ ਕੇ, ਜਿਸ ਤਰ੍ਹਾਂ ਉਹਨਾਂ ਦੀ ਮਰਿਆਦਾ ਹੈ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਿੱਧੇ ਅਡੋਲ ਖੜੇ ਰਹੇ। ਜਦੋਂ ਨਮਾਜ਼ ਪੜ੍ਹੀ ਗਈ ਤੇ ਕਾਜੀ ਅਤੇ ਨਵਾਬ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਤੁਸੀਂ ਸਾਡੇ ਨਾਲ ਨਮਾਜ਼ ਅਦਾ ਨਹੀਂ ਕੀਤੀ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਨਮਾਜ਼ ਕਿਸ ਦੇ ਨਾਲ ਅਦਾ ਕਰਦੇ? ਨਮਾਜ਼ ਤਾਂ ਜਦੋਂ ਵੀ ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਚਾਹੀਦਾ ਹੈ। ਕਾਜੀ ਨੂੰ ਕਿਹਾ ਤੇਰਾ ਤੇ ਮਨ ਇੱਥੇ ਨਹੀਂ ਸੀ, ਤੇ ਕਾਜੀ ਕਹਿਣ ਲੱਗਾ ਫਿਰ ਤੁਸੀਂ ਦੱਸੋ ਵੀ ਮੇਰਾ ਉਸ ਵੇਲੇ ਮਨ ਕਿੱਥੇ ਸੀ? ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਾਜੀ ਨੂੰ, ਕਾਜੀ ਸਾਹਿਬ ਤੇਰਾ ਮਨ ਤੇਰੀ ਘੋੜੀ ਸੂਣ ਵਾਲੀ ਸੀ ਤੇ ਤੇਰਾ ਮਨ ਉਸ ਵਛੇਰੇ ਵਿੱਚ ਸੀ ਵੀ ਮੇਰਾ ਵਛੇਰਾ ਕਿਧਰੇ ਖੂਹੀ ਵਿੱਚ ਨਾ ਡਿੱਗ ਪਵੇ। ਕਾਜੀ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਚਲੋ ਠੀਕ ਹੈ, ਮੇਰਾ ਮਨ ਤਾਂ ਵਛੇਰੇ ਵਿੱਚ ਸੀ ਤੇ ਤੁਸੀਂ ਨਵਾਬ ਹਾਕਮ ਦੇ ਨਾਲ ਨਮਾਜ਼ ਪੜ੍ਹ ਲੈਂਦੇ। ਗੁਰੂ ਸਾਹਿਬ ਕਹਿਣ ਲੱਗੇ ਨਵਾਬ ਦਾ ਕਿਹੜਾ ਮਨ ਇੱਥੇ ਸੀ? ਕਹਿਣ ਲੱਗੇ ਫਿਰ ਨਵਾਬ ਸਾਹਿਬ ਦਾ ਮਨ ਕਿੱਥੇ ਸੀ? ਗੁਰੂ ਸਾਹਿਬ ਜੀ ਕਹਿਣ ਲੱਗੇ ਉਹ ਤਾਂ ਕਾਬਲ ਦੇ ਵਿੱਚ ਵਧੀਆ ਵਧੀਆ ਚੰਗੀਆਂ ਨਸਲਾਂ ਦੀਆਂ ਘੋੜੀਆਂ ਖਰੀਦਦਾ ਸੀ ਉਹਦਾ ਮਨ। ਨਵਾਬ ਨੇ ਕਿਹਾ ਬਿਲਕੁਲ ਠੀਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੈਰੀਂ ਡਿੱਗ ਪਏ ਨਵਾਬ ਅਤੇ ਕਾਜੀ। ਇਸ ਜਗ੍ਹਾ ਦੇ ਉੱਤੇ ਅੰਤਰਜਾਮਤਾ ਦੇ ਨਾਲ ਗੁਰੂ ਸਾਹਿਬ ਜੀ ਨੇ ਕਾਜੀ ਨੂੰ ਅਤੇ ਹਾਕਮ ਨੂੰ ਉਹਨਾਂ ਦੇ ਮਨ ਦੀਆਂ ਗੱਲਾਂ ਦੱਸੀਆਂ। ਇਸ ਜਗ੍ਹਾ ਦਾ ਨਾਮ ਹੀ ਗੁਰਦੁਆਰਾ ਅੰਤਰਜਾਮਤਾ ਸਾਹਿਬ ਪੈ ਗਿਆ। ਇਸ ਜਗ੍ਹਾ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਹਨ। ਉਲਟਾ ਖੇਲ ਪਰਮ ਦਾ ਪੈਰਾਂ ਉੱਪਰ ਸੀਸ ਨਿਵਾਇਆ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸੁਲਤਾਨਪੁਰ ਲੋਧੀ ਦੇ ਸਮੂਹ ਗੁਰਦੁਆਰਿਆਂ ਦੇ ਦਰਸ਼ਨ ਕਰੋ ਅਤੇ ਆਪਣੇ ਬੱਚਿਆਂ ਨੂੰ ਦਰਸ਼ਨ ਕਰਵਾਓ, ਇਤਿਹਾਸ ਤੋਂ ਜਾਣੂ ਕਰਵਾਓ ਜੀ। ਸਤਨਾਮ ਪੜ ਮੰਤਰ ਸੁਣਾਇਆ ਕਲ ਤਾਰਨ ਗੁਰੂ ਨਾਨਕ ਆਇਆ। ਸਤਨਾਮ ਸਤਨਾਮ ਕਲ ਯੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ। ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। My name's Bobby Singh and I'm the founder of Love Your Postcode. If you're looking for a free valuation on your home, go to loveyourpostcode.com. ਸਿੱਖ ਚੈਨਲ ਆਪਣੇ ਦਰਸ਼ਕਾਂ ਲਈ ਵਿਸ਼ੇਸ਼ ਤੌਰ ਤੇ ਲਿਆ ਰਿਹਾ ਹੈ ਹਰਟਸ ਐਕਸੀਡੈਂਟ ਗਰੁੱਪ ਦੇ ਸਹਿਯੋਗ ਨਾਲ ਐਕਸੀਡੈਂਟ ਐਂਡ ਕਲੇਮ ਕਾਰ ਹਾਇਰ ਸਰਵਿਸ। ਕੀ ਤੁਹਾਡੇ ਨਾਲ ਕੋਈ ਸੜਕ ਹਾਦਸਾ ਹੋਇਆ ਹੈ ਜੋ ਤੁਹਾਡੀ ਗਲਤੀ ਨਹੀਂ ਸੀ? ਕੀ ਤੁਹਾਨੂੰ ਤਬਦੀਲੀ ਵਾਲੇ ਵਾਹਨ ਦੀ ਜ਼ਰੂਰਤ ਹੈ? ਜੇਕਰ ਹਾਂ ਤਾਂ ਆਪਣੇ ਐਕਸੀਡੈਂਟ ਦਾਅਵੇ ਅਤੇ ਹੋਰ ਸਹਾਇਤਾ ਲਈ ਅੱਜ ਹੀ ਸਿੱਖ ਚੈਨਲ ਐਕਸੀਡੈਂਟ ਕਾਰ ਹਾਇਰ ਸਰਵਿਸ ਨੂੰ ਕਾਲ ਕਰੋ।
I'm Iqbal Singh Kang of Vienna Kang Advocates. We specialise in the defence of serious crime, family law, employment law, commercial law. You can trust us to resolve your legal problems. Contact us at any time on the numbers on the screen. ਸਾਊਥ ਹਾਲ ਦੇ ਦਿਲ ਵਿੱਚ ਪਾਰਕ ਐਵੇਨਿਊ ਗੁਰਦੁਆਰੇ ਦੇ ਸਾਹਮਣੇ ਮੋਰ ਫੂਡਸ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਨੇ। ਮੋਰ ਫੂਡਸ ਜਿੱਥੇ ਆਟਾ ਦਾਲ ਚਾਵਲ ਫਲ ਸਬਜ਼ੀਆਂ ਘਿਓ ਤੇਲ ਪਨੀਰ 25,000 ਤੋਂ ਵੀ ਜ਼ਿਆਦਾ ਅਲੱਗ-ਅਲੱਗ ਪ੍ਰੋਡਕਟਸ। ਮੋਰ ਫੂਡਸ ਮੋਰ ਡਿਸਕਾਊਂਟ ਐਟ 100 ਸਾਊਥ ਰੋਡ ਸਾਊਥ ਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ ਦੇ ਮਹਾਵਾਕਾ ਅਨੁਸਾਰ ਸਪੇਨ ਬਾਰਸਲੋਨਾ ਦੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਸਾਲਾ ਸ਼ਤਾਬਦੀ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਪਾਸ ਹਜ਼ੂਰੀ ਰਾਗੀ ਜਥੇ ਢਾਡੀ ਜਥਾ ਅਤੇ ਕਥਾਵਾਚਕ ਪਹੁੰਚ ਰਹੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਪਰਿਵਾਰਾਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਪ੍ਰੋਗਰਾਮ ਦਾ ਵੇਰਵਾ 24 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸੈਂਟਰ ਕਮਰਸ਼ੀਅਲ ਲਾ ਫਾਰਗਾ ਬਾਰਸਲੋਨਾ। ਇਸ ਪ੍ਰੋਗਰਾਮ ਨੂੰ ਸਿੱਖ ਚੈਨਲ 'ਤੇ ਲਾਈਵ ਟੈਲੀਕਾਸਟ ਕੀਤਾ ਜਾਵੇਗਾ। ਸਮੂਹ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ ਦੇ ਮਹਾਂਵਾਕਾਂ ਅਨੁਸਾਰ ਗੁਰੂ ਪਾਤਸ਼ਾਹ ਜੀ ਦਾ 550 ਸਾਲਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸਿੱਖ ਸੰਗਤ ਪੁਰਾਣਾ ਗੁਰਦੁਆਰਾ ਸਾਹਿਬ ਬਲਸੀਆ ਵਿਖੇ ਮਨਾਇਆ ਜਾ ਰਿਹਾ ਹੈ। ਇਸ ਦੇ ਸਬੰਧ ਅੰਦਰ 10 ਨਵੰਬਰ ਦਿਨ ਐਤਵਾਰ ਨੂੰ 12 ਵਜੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਔਰ 3 ਵਜੇ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ। ਸੰਗਤਾਂ ਤਾਈਂ ਬੇਨਤੀ ਹੈ ਕਿ ਆਪ ਜੀ ਨੇ ਨਗਰ ਕੀਰਤਨ ਦੇ ਅੰਦਰ ਸ਼ਮੂਲੀਅਤ ਕਰਕੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਕਿ 15 ਨਵੰਬਰ ਨੂੰ ਸ਼ੁੱਕਰਵਾਰ ਵਾਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਵੇਗੀ ਔਰ 17 ਨਵੰਬਰ ਦਿਨ ਐਤਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ ਔਰ ਉਸ ਤੋਂ ਉਪਰੰਤ ਦੀਵਾਨ ਸਜਣਗੇ। ਆਪ ਸੰਗਤਾਂ ਤਾਈਂ ਬੇਨਤੀ ਹੈ ਕਿ ਆਪ ਜੀ ਨੇ ਤਿੰਨੇ ਦਿਨ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। So guys, we have found our first member of the public. My friend, what's your name? It's Jazz. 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 And where are you from? I'm from Birmingham, Smethwick. Brilliant. So you're here in the heart of Birmingham right now. Yes. What are you doing here today? Just a bit of shopping and all that, and going going to work at 3 o'clock. That's fantastic. So what's on the top of your shopping list today? Just browsing, yeah, just making preparation for Christmas and all that. So so just fine. So today we're here to conduct a nice survey about the special year which is happening this year. So do you know what special event is happening this year? It's since I've been seeing like the park hands of they've been celebrating Guru Nanak's birthday, and also in Smethwick they do like the soldiers. They've been doing a lot of celebrating Sikhism, like people from the army and all that. So they've just been doing that. So This year it is a special year, like you mentioned. So, like you mentioned, 550 year. That is correct, 550. Yeah, because I was reading in the temple, they're showing Guru Nanak's birthday and 550 years since the birth of Guru Nanak Ji. That's fantastic. So of course you can tell a lot of people are celebrating it in the best way possible. So what we want to know is, do you know anything about Guru Nanak Dev Ji? And if so, what do you know about Guru Nanak Dev Ji Maharaj? To tell you the truth, the only thing I know about is like when I go to temple, like if you got weddings and all that. That's all I know. I'm interested in, but I've never, like done a history of Sikhism and all that. So that's it. Just a little glimpse. What do you know so far about Maharaj? Maharaj, I just think he was a guy who just come here to do good deeds for your human
humankind, but and it's a good thing what Sikhism do. Like we do a lot of things for the Sikhs. We do a lot of things. And on a Friday do seva and all that, and we help one another and all that. So that's how it should be. That's what I think Sikhism too. And so you did get it sort of right there as well. So Maharaj was the first guru of the Sikhs, you are correct. And doing seva is one of the key principles that you set. So Naam Japna Vanchaka Kirtana. So it's fantastic that you know at least one of them. So definitely do keep it up. The other two was Naam Japna and Kirtana as well. It's a good thing now because, you know, like with the old generation, because I'm in my 40s, and our parents tell you about Sikhism, but the youngsters nowadays, they ain't got a concept of that. All it is mobile phones, and no, the parents don't even tell them about, you know, the history of Sikhism and all that. So, you know, like a lot of the Sikhs have done a lot of contribution, you know, like come here, worked hard, family backgrounds and all that. It's just, but now it's all changed. Nobody wants to know, but it's a good thing we're doing Sikhism and all that. And the best way to go about is promoting it in the best way possible. Yeah, just advertising and showing, you know, what things Sikhism is about. It's not just a spiritual thing, it's also helping your fellow man, which we're not. We're lacking of that these days anyway. So it's... So would you say we need more practicality in today's society? Yes. So going forwards, in which way would you say is the best way to go about it? I think it's in the schools. Like, you know, when you go to Handsworth, you got Nishkam, and you got kids go there. It's not just for Asian Sikhs, it's also mixed for people from different diversities. So it's a good thing and all that. So it's really, really good. I think, yeah. Okay. That's brilliant. So I know you're a caretaker and you're off to work now as well. But thank you for joining the survey, and we hope you have a lovely rest of your day. So, Baji, why did you get Khalsa? Why good did you give that? My friend, what's your name? My name's Sher Singh. That's a lovely name. Yes. Where are you from? Well, I live in Great Bar. That's fantastic. Yeah. So what have you been doing here today? My missus had to go and put some application in. I just went with her, and then we're going to go and do a bit of shopping. That's brilliant. Yes. Before we continue, I must say, like, seeing you wearing a gatra and out in the public, it's absolutely fantastic. Well, I'm just expecting police to jump on me again, because I'm sure you've seen the videos of when the police grabbed me up and bust my wrist down there because of my kirpan. I got arrested at my missus' graduation because they said I couldn't be Sikh because I'm black. I've been arrested, even harassed in Sutton Coldfield. I've got armed police arresting me at gunpoint at Newsey Station when I was coming back from the Gurdwara in Coventry. So all I do is trust in Maharaj 100%. Because whatever happens is Hukam. So all I can do is surrender to Maharaj 100% and enjoy life. What do you think is the reason why they're always attacking you in this way? Easy, because when they see me, they see a nigger with a sword. That's it. That's it. But yeah, I'm thinking, why are they stopping me? What have I done? All I'm doing is I'm obeying what Guru Gobind Singh Ji said to do. That's it. I'm not causing no problems, nothing. Do you think it might be the lack of knowledge about the Sikh identity? No, because a lot of officers I've been stopped by a Sikh police officer and been questioning me, put me in the back of the car, questioned me, and took me to Loiza's police station and let me go there. So I'm thinking, it's not a lack of identity, as you're saying. All it is awareness. Because he's a Sikh police officer himself and he doesn't know about Sikhi, which is shameful. That's terrible. Exactly. That's terrible. So how do you think we can move forward from this? What I'm doing, because I'm with the Sikh Awareness Society, and I go around with Mohan Singh, and I think what he's planning to do is an awareness where we just come out and tell people about Sikhi, which is something that Basic of Sikhi gave me a leaflet, and I just hand them out when people stop me, and because people think, hold on, why is this guy got a sword? So they're explaining that it's a kirpan and how we're protected by the Offensive Weapons Act 1988, Section 139, and how the Offensive Weapons Act now changed to 2019 because I was arrested, taken to the police station, kept there for 10 hours first time, they stripped me naked in there, and I said, hold on, why are you doing this? It's terrible, but once you trust Maharaj, you've got nothing to worry about. Yes. I've heard about the organisation myself as well, and I must say you guys do a tremendous job. Like stuff like grooming stuff or like people going missing. Yes. You guys do an amazing job online, social media, in person as well. I'm surprised that Baisar Mohan Singh actually sleeps, because I'm thinking I fall asleep in the car, up and down the country. Sometimes I phone him and he's in London, he's
He's all over the place, but I have to go home because I need to sort things out. But he's always on the go. It's amazing what this brother does. It's amazing. It's tremendous. It is. And I've seen some clips myself as well. I'm sure some of the Sangta watched it as well. Like, he's very into his fitness as well, isn't he? Although he's, very good in age, still looking good as well. But he's really good into his fitness as well. Definitely, he is. He's 100% into his fitness. That's good. Yeah. That's good. But, and it's amazing to see that you're joining the organisation as well, working day and night where we can possible. Of course. And I'm very sad to hear about that people, members of the public, even the armed forces or like security officers, are always targeting, especially being from black origins. I look at it like this: Maharaj, however he wants to use me, he can. If this is how to spread Sikhi, then so be it, man. Because when I was in the police station, I was in there for 16 hours. I had my nickname with me. I was singing Mool Manta, Waiguri chant. It was amazing. It was like I was in there for like a few hours. It felt like it was. It's crazy. I was just literally come here to do a survey about Guru Nanak Dev Ji Maharaj. But just meeting a public member like you, it's out of nowhere. It's so sad to hear about all of this. It's not sad though. Remember, Maharaj is doing what he wants to do, so it's not sadness. I think we need to go forward. I feel blessed that Maharaj wants to use me in this way. So. I can't feel upset under that. That's brilliant, yes. Baji. That's fantastic. But what's your survey about? Sorry. Moving on to the survey. Yes. Well, that's something that we need to, raise the issue about as well. Yeah. Raise awareness, definitely, Baji. But talking about this, so of course you must know about, Guru Nanak Dev Ji Maharaj, just Guru Purab, which is happening next Tuesday, right? Yes, I do. Yes. Yeah. So what do you know about Guru Nanak Dev Ji Maharaj? Just a short clip. I know that basically he's where the foundation of Sikhi started. Yes. Gee. Fantastic. That's where it all started, Anna. Yeah. And what are we actually celebrating next Tuesday? It is the 500 and is it 551? Is it? Or 50. 550. Yeah. I mean, you're close. Next year will be the 551. Yeah, I could remember. Yes. But yeah, it is a big milestone for the Sikh community as well, and the wider community. And we just want to know how you're going to be celebrating this year. Well, I don't know because with the Sikh Awareness Society, we could get a phone call and it could be anywhere. So I can't really say where I'm going to be because we could be out helping someone who's been groomed. So we just take every day as it comes. Because sometimes I could be planning to go and visit my mum or my kids or something, and then I get a phone call and we have to go down to Nottingham or go down to Leicester or go down somewhere. So I can't plan where I'm going to be. Yeah. Well, I've got to say the survey that you guys do is amazing. So please do keep it up. But in an ideal world, how would you like to have spent the Guru Purab? Be in a Gurdwara, in there with all other sings and calls. That's the best place to be. That's it. Yes. That's amazing, Baji. It was only a short interview as well, short survey, but it's fantastic to know about your origins as well, where you come from, and how you've been treated, and how we can move forward from this as well. So maybe we can use this as a platform, as a foundation. We could maybe do something together in the future as well. Well, I'll talk to Mohan Singh and see if what do you mean with you guys and the Sikh Awareness Society? We could do something. Definitely, yeah. That's fantastic, Baji. Okay. Well, we're going to let you carry on with your day. Okay. I know you were doing something with your family earlier as well. My missus, I didn't want to wait in there because it was getting hot. So I thought I'm just left to go and doing a bit of shopping by myself, and then she'll phone me when she's ready. Then I have to quickly rush because when I go with her, she's always in shops for about an hour or so. I don't want that. I'm with you, Baji, I'm with you. Yes. But definitely do keep up with your charity God spirit, Baji. Definitely. And hopefully meet you again in the future as well. Okay, definitely. Thank you, Baji. So we've got another member of the public. What's your name? It's Kashina. That's a very nice name. And what brings you here in Birmingham today? I was on my lunch break, so I just came across for some lunch. Lovely. Yeah. So before we actually start talking, you're actually talking about the Lungadon campus, which is happening very soon on Birmingham City University campus. Yes. So what did you want to speak about? I just wanted to find out further details because I wanted to be involved with it. So it's something that I've been actively involved in from day one, like getting involved with the community and sort of charity work and stuff like that. But when you're from a background that's giving back from their background, if you know what I mean, you want to be actively involved. So that's why I literally just stopped and wanted more details. So yeah. I want to say you're very quite courageous for coming up to me and even asking the question. I literally just saw the symbol and I was like, I'm guessing, I saw the Sikh symbol and I was like, I might as well ask. So yeah. But that's fantastic. So next Tuesday we are doing the Lungadon campus on the Birmingham City University campus, and that will be happening throughout the day. And we will need a lot of servitors on the day, and we do have a lot of servitors who are helping out. So we do have a committee who are helping out as well. So what we do, we put you in touch with the right members, and they can give you the right roles to help on the day. So stuff like, cleaning hands, giving out the langar, setting up, preparing, and even helping out afterwards as well. So it will be a fun-filled event.
teaching about the essence of what Guru Nanak Dev Ji taught us, and teaching people about langaras as well. Absolutely, yeah. So yeah, but it's nice that you come up to me and asking you about. guys seem that approachable, so that's why I've been comfortable in coming over. So we do try our best. yeah. We do try our best. No, thank you. But it's quite brilliant that you want to talk about langar, because we're here doing a survey about Guru Nanak Dev Ji Maharaj, and what we want to do is just ask, just roughly, what do you know about Guru Nanak Dev Ji in essence? As a Sikh person, I'm not proud to say, but I don't actually know much about my religion or the background. But I do know the basic principles, and I understand them. So I'm not someone that will preach Sikhism, but I'm someone that understands it as an identity. So what I'd say is it's something about 550 years this year. So it's like my family are very actively involved in it, and because I'm aware of that, I want to be involved. So as I said, I could have walked past. For someone that's not very religious, I felt like I wanted to come over and I want to be a part of this, because it's not only Guru Nanak Dev Ji's birthday, it's not only something giving back to the community, it's something that us as a Sikh society are doing. That's fantastic. And yeah, we're giving back, so yeah. That's brilliant. No, that's amazing, because everything starts from a foundation and that's how you build up. So it's good that you know the essence of Sikhi, and then maybe you can build on from this as well in the future, right? Absolutely, and it's not something that I'm closed against learning about or knowing more about, because it's your identity at the end of the day. That's brilliant. So we want to talk about the day which is happening next Tuesday. Yeah. So it's about Guru Nanak Dev Ji's 550th. Yeah. What we want to know is how will you spend that special day? If I'm honest, I didn't know about it until I think it was my dad's cousin was on the news, and I was like, oh Dad, look, so and so's on the news. I ran up to him and he told me why and everything about it. Right. And the ironic thing is I've actually just booked the day off. Whether that's go to the Gurdwara, and because as I said, you don't need to be religious to be involved. So I've just put the day off, and whether it's I help at the Gurdwara or I sit there and I see and I listen or I just be involved. But when I found out about obviously what's going on in terms of like at the campus and stuff, I thought I want to be involved, I want to be proactive about this and do something. So it's not about knowing everything and understanding everything, because as long as you know and you feel you want to be a part of it, that's all you need to feel really. So that's literally why I stopped, because I needed to know the little details like time, place, and if I don't know that, either way I will be at the Gurdwara. I'll be somewhere where I feel that my thoughts and my feelings are being put across, do you know what I mean? Yeah. I totally understand you, Benji. Now, of course, I want to move straight from the start of the conversation, where you were talking about how the Guru Nanak Dev Ji's message is a universal message. Yeah. It's not just for the Sikh community, but for the wider community as well. Absolutely not, yeah. And as you know, he's been doing Udasi's journeys around the world, and spreading the one message about bringing people together, and also doing Naam Japna Van Chakna. It's not about being Sikh and understanding. It's about understanding and then relating it back to a religion. It's not about you need to be this religion to understand it. And that's literally, I was saying to one of your colleagues that we were just having this conversation at work, which is just ironic. It's not about being a religion and I'm that religion, so I need to follow that. It's I actually agree with this, and then the religion comes afterwards. And Guru Nanak Dev Ji wasn't a source of I'm Sikh, I'm going to do this. It was a personal belief, and then Sikhi was founded on that. Do you know what I mean? It was something that stemmed from that. So it's not about, like, you can be from any background. Like, even at work, they were saying we'd like to be involved. So it's not something that you need to be Sikh about and be involved in. It's just more of a society thing rather than a religious thing, and that's what makes me feel really involved with it as well, for someone that's Sikh but not really religious. So what the values that Maharaj did install into the whole society is values that everyone can relate to. Stuff like you could be from any background, any religion, but you can still relate to it. It's about a personal trait and a personal relation rather than a religious place or religious belief. It's a personal relationship that you have. And I think that's probably, as I said, I keep saying I'm not religious, but I have that relationship with my identity, which is what brings me back to this. That's fantastic. So, yeah. How do you think we can maybe move on from this, and how can we get people like you, for example, to get more into Sikhi, know the beauty of Sikhi? I think it's about your presence so for example, you're standing here today, I've seen a religious symbol, I've associated it, maybe, I don't know if it's because of my background, but I think the presence, because although we're classified as an ethnic minority, not many people know about Sikhism. I still get at work the people that they'll say, what religion are you? And I'll show them my qara and they'll still be like, oh, are you Muslim? I think it's educating people, and that's all it is, having the presence and educating people, which, as I said, it's about telling people that this is what we're about, approaching people, and that is something that I proactively do. And the other thing that I like to say to people is you don't have to be religious to do that.
you don't have to be someone that goes to the Gurdwara every day or, you know, preaches it. As long as you know your identity and what you are, you can explain it to other people. And I think that's all it is, having the presence and just giving that time to people to explain, which is something that I proactively do. And even little things like the 5Ks, people don't know what the 5Ks are. Do you know what I mean? And it just takes 5 minutes to explain that. So I think presence and time, that's what we can do to spread not our religion, not our beliefs, but our support for society and community and stuff like that. In essence, you're saying that it's our duty to know where we come from and what we actually are all about, and, you know, also teaching people about who we are as well. I wouldn't say it's a duty because that insinuates that you're trying to force it on people, but it's something that you take on from yourself to educate people when they don't know the difference. As a passion. As a passion, yeah. If you don't believe it, then leave it. If you don't feel passionate about it, then leave it. But one thing that I always say when people don't know the difference is you can either be brought up or you can be dragged up. That's how you know the difference and you understand. You don't need to be religious, but you just need to understand. That's where racism and everything stems from. If you don't understand, then, you know, it's totally different. But in terms of what we do as a community, I'm not going to say as a religion or anything like that, as a community, because that's what we are. We're a family, we're a community. I think our presence and just, for example, how many people are walking past now? They're seeing the symbol, they're seeing us, they're seeing we are a presence. That's all it needs. It needs people to be out there and vocal and not hide away about what they believe in and what they follow. So would you recommend that we should do more public events out in the public, maybe like different cities as well? Absolutely, I'd highly recommend that, but things that don't have a negative aftermath. So I'm not going to give examples, but there are certain things that go on within our community, for example, Vaisakhi celebrations, that do have negative effects on our community. And I think that... Like what, for example? So, for example, Handsworth Vaisakhi Mela. There's always some sort of bangar that goes on there, and that reflects negatively. So when I talk to people outside of my culture or religion or identity about that, oh yeah, that's where the fight happened. No, do you understand why that was happening? If you don't, let me explain this to you. So I think it's more of a sort of positive depiction that we need to have on other communities, other societies. And I think things, for example, Tuesday are doing that because, not to compare, but not many communities, I'm not going to bring religion into it, not many communities actively do that. I don't actually know many that do. And in various organisations I've worked in, sort of the Sikh Langar thing has been sort of like a community thing within the organisation. And, you know, that's us making not a stance, but that's us saying what we do and what we believe. And I'll keep saying it, not as a religion, as a community, because it's not about saying to people, you know, Sikhi's the right way to be. Sikhi, it's not about that. It's about the beliefs that we have. And, you know, I think going back to your original question, in order to make a stance for us, I think the thing we need to do is be more public, be more out there, explain to people and rectify that ignorance that a lot of people have. We need